भुलिया ना भुलना है, भुलिया ना भुलना है मेरी सिख कौम ताई। भुलिया ना भुलना है, भुलिया ना भुलना है मेरी सिख कौम ताई। दर्दनाक वापरिया, दर्दनाक वापरिया कारा सी चौरासी दा। दर्दनाक वापरिया कारा सी चौरासी दा। बड़ा ही जालम साल, बड़ा ही जालम साल सारा सी चौरासी दा। बड़ा ही जालम साल सारा सी चौरासी दा। खतरनाक बड़ा खतरनाक वर तारा सी चौरासी दा। बड़ा खतरनाक वर तारा सी चौरासी दा। वो सिंह
होवे नीला तारा सी चौरासी दा जीनू कहंदे साका नीला तारा सी चौरासी दा जीनू कहंदे साका नीला तारा सी चौरासी दा सतगुरु श्री गुरु ग्रंथ साहिब महाराज जी के पावन पवित्र चरणों में 1984 के जून महीने में जो श्री अकाल तख्त उसकी राखी वास्ते श्री हरिमंदर साहब जी राखी करते हैं सिंघा शहीदा ने शहादतों के जाम पीते उन्होंने याद में जुड़ बैठे गुरु प्यारे हो समय मिले दमदम टकसाल के हैडक्वार्टर गुरुद्वारा गुरदर्शन प्रकाश विखे पहुँच के उन्होंने शहीदों को प्रणाम भी करा उन्होंने दास्तान भी आप जी के रूबरू पेश करने आरंभ करा उस तो पहला आप जी को बा अदब बा सत्कार फतेह बुला के आप जी को कुछ कहने की आग्ञा चाहता हाँ फतेह प्रवान करो कुछ कहने की आग्ञा बख्शिश करो प्यार नाल आखो वाहिगुरु जी का खालसा वाहिगुरु जी की फतेह। मैं बहुत लंबे समय तो स्टेज उत्तों बोलिया जो जा रहा मैं बहुत ध्यान न सुन रहा आप बहुत लंबे समय तो बैठे हो थके भी होवोगे अके भी होवोगे पर तुहाडे हिरदे विच शहीदां दा प्यार ਤੁਸੀਂ ਤੁਰ ਅੰਦਰ ਤੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੂੰ ਮੁਹੱਬਤ ਕਰਦੇ ਹੋ ਉਹਨਾਂ ਦੀ ਸੋਚ ਨੂੰ ਮੁਹੱਬਤ ਕਰਦੇ ਹੋ ਜਿੱਥੇ ਮੁਹੱਬਤ ਹੋਵੇ ਉੱਥੇ ਨਾ ਠਕੇਵਾਂ ਹੁੰਦਾ ਨਾ ਕੇਵਾਂ ਭਾਈ ਅਮਰੀਕ ਸਿੰਘ ਸਾਹਿਬ ਜੀ ਬਾਬਾ ਥਾਰਾ ਸਿੰਘ ਸਾਹਿਬ ਜੀ ਜਨਰਲ ਸ਼ਵੇਕ ਸਿੰਘ ਸਾਹਿਬ ਜੀ ਅਤੇ ਹੋਰ ਸੂਰਬੀਰ ਬਹਾਦਰਾਂ ਦੀ ਦਾਸਤਾਨ ਮੈਂ ਆਪ ਜੀ ਨੂੰ ਸੁਣਾਵਾਂਗਾ ਲੇਕਿਨ ਜਿਹੜੀ ਭਾਵਪੂਰਤ ਗੱਲ ਮੈਂ ਆਪ ਜੀ ਨਾਲ ਸਾਂਝੀ ਕਰਨ ਜਾ ਰਿਹਾ ਉਹ ਹੈ ਉਹਨਾਂ ਸ਼ਹੀਦਾਂ ਦੀ ਯਾਦਗਾਰ ਬਣਾ ਦੇ श्री अकाल तख्त साहब के जथेदार सिंह साहब ज्ञानी हरप्रीत सिंह साहब कह रहे सन कि सानू जिन्होंने साका अपनी अखां नाल वेख्या है उन्होंने को रिकॉर्ड करके सानू संभालना चाहिए उन्होंने को लिखती तौर पर सानू लेना चाहिए बहुत चंगी गल है पर जो संत ज्ञानी हरनाम सिंह जी खालसा भिंडरांवाला ने किया जो मुखी ने दमदमी टकसाल दे वह भी लामिसाल है श्री हरिमंदर साहब के उस पावन पवित्र स्थान से शहीदों की यादगार बनाउणी यह कोई मामूली काम नहीं आने वाली नसलां उचेचे तौर पर संत बाबा हरनाम सिंह जी खालसा भिंडरांवालिया का जिक्र करया करांगे असी तो वह लोग जिन्हां ने सब कुछ अपनी अखां के सामने वापरदा वेख्या पर 50 सालों तो बाद असी नहीं होवांगे साडा कोई बच्चा जाके हरिमंदर साहब जाएगा उन्हें यह पढ़िया होगा कि साका नीला तारा वापरिया इतने संत बाबा जरनैल सिंह जी खालसा भिंडरांवाले की अगवाई के धर्म युद्ध लड़िया गया हिंदुस्तान की सरकार की आई फौज में नक्की चने चवाए गए सन पर उन्होंने शहीदों की यादगार कितने कि उन्होंने याद में कोई स्थान बनया हुआ तो एक क्रैडिट संत ज्ञानी हरनाम सिंह जी खालसा भिंडरांवाले में जाएगा आओ हुण अपना ध्यान केंद्रित करिए मान जो प्रविंदर बाल सिंह जी बुटर साहब जो महान विद्वान ने वो जिक्र कर रहे सन मेरी रिकॉर्ड कैसेट दा यह जो टकसाल दमदमी योध्या की खान है बहुत सारिया जथेबंदियां बहुत सारिया संप्रदावां पंथ की सेवा करदियां ने पर दमदमी टकसाल पंथ की श्रोमणी जथेबंदी है मैं उही रिकॉर्ड कविता जिदे विच मैं संत बाबा जरनैल सिंह खालसा भिंडरांवाला का जीवन रिकॉर्ड कराया हकीकत है उदों नां लैके गल करनी संत बाबा जरनैल सिंह खालसा का नां लैके गल करनी औखा कार्ज सी पर गुरु ने करा लिया मैं गुरु का ढाडी हाँ गुरु हरिमंदर साहब महाराज ने ढाडियां नूं श्री अकाल तख्त साहब ते सद के नवाजिया मान दिता सन्मान दिता ते जे गुरु हरिमंदर साहब का अकाल तख्त को ढाए राखी करने वास्ते कोई शहीद हो जे गुरु का ढाडी उसकी गल ना करे तो अपने फर्ज की कुताही कर रहा होगा मुड़ के गल केंद्रित करा बस इस गल दे नाल क्योंकि पंथ की जी श्रोमणी जथेबंदी है दो संप्रदावान ने जिहड़ियां गुरु गोबिंद सिंह महाराज तो सीना बसीना चलिया हुई बाकी संप्रदावान बाद में बनिया ने हर संप्रदा सरकार जोग है उन्होंने एक है दमदमी टकसाल जिहदा हैडक्वार्टर है
जिथे संत बाबा करतार सिंह होरां ने बैठ के सिख धर्म का प्रचार किया। उन्हें आख्या साढ़े जाने तों बाद प्रचार 100 गुणा ज्यादा हो जाएगा, तो वह प्रचार संत बाबा जरनैल सिंह खालसा भिंडरां वाले ने किया। की है दमदमी टकसाल और रिकॉर्ड कविता जिहड़ी अज तों बहुत साल पहला करी गई, वह कविता दे नाल मैं अपने प्रोग्राम की शुरुआत कर जा रहा। प्यार नाल सरवण करियो ये जो टकसाल दमदमी योध्या की खाण। ਜਾ ਪਿਲਾ
संत करतार सिंह दा अगला है नाम लिया सेंटी जलूस जिन्ना ने सेंटी जलूस जिन्ना ने कटे महान है ए जो टकसाल दम जमी जोगा दी खान है ए जो टकसाल सचमुच कीता सिखी दकान है ए जो टकसाल दमदमी योगा दिखान है ए जो टकसाल खालसा चौथ में दुखी संत जी बन के टकसाल दे सिखी दी हालत वेखी वांगू गंगा फसे पए सी हाली तेरे विच फसे पए सी कुर्सी दे जाल दे कहंदा जो शहर कमती कहंदा जो शहर कमती सच दा बयान है ए जो टकसाल दमदमी जोगा दिखान है ए जो टकसाल दमदमी इंदिरा गांधी बड़ी शातर दिमाग है हिंदुस्तान की प्रधानमंत्री बनी मेरी उम्र के बंदे जानते हैं कि उन्हें पहला नारा लाया भी गरीबी हटाओ का नारा ला के उन्हें वोटा मटोरिया हिंदुस्तान की प्रमुख बनी फिर उन्हें मनमर्जियां करनिया शुरू की फिर उन्हें एलीगेशन लगे फिर एक ऐसी गल बनी कि उन्होंने अस्तीफा देने वास्ते आख्या गया कोर्ट ने आख्या हाई कोर्ट ने कि तू अस्तीफा दे दे पर उन्हें इस्तीफा देने की थान से उल्ट एमरजेंसी ला दी मैं उदो दसवीं जमात में पढ़ता सी चौहत्तर की गल कर एमरजेंसी ला दी जिहड़ा उन्हें वर्खिलाफ बोलता फड़ के जेलों में डक दी अखबारों से पाबंदियां उसकी मर्जी तो बिना कोई बयान ना छपता उन्हें हिंदुस्तानी लीडर इन्ना डरा दिता कि उहदे बारे शब्द वरते गए कि इंदिरा ही इंडिया है तो इंडिया ही इंदिरा है उस बंदे दा नाम सी देवकांत बरुआ कांग्रेस का प्रधान सी वह कहिंदा जे इंडिया है तो केवल इंदिरा कारण हुण दिमाग सतवें आसमान से चढ़ गया उहदे जुल्म दे बरखिलाफ खालसे पंथ ने मोर्चा ला दिता जिन्हों एमरजेंसी का मोर्चा आख्या जाता जे 1984 का साका नीला तारा ये पिछोकड़ नूं समझना है ਇਹ ਕਿਉਂ ਹੋਇਆ ਇੰਦਰਾ ਗਾਂਧੀ ਦੀ ਅੱਖਾਂ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਕਿਉਂ ਰੜ ਕੇ ਉਹਦੇ ਪਿਛੋਕੜ ਵਿੱਚ ਆ ਗੱਲ ਨੂੰ ਬਹੁਤ ਧਿਆਨ ਨਾਲ ਸਮਝਣਾ ਪਏਗਾ ਉਹ ਇਸ ਗੱਲ ਤੱਕ ਕਿਵੇਂ ਪਹੁੰਚਦੀ ਹੈ ਸਿੱਖਾਂ ਨੇ ਮੋਰਚਾ ਲਾ ਦਿੱਤਾ ਲਗਭਗ 65,000 ਦੇ ਕਰੀਬ ਗ੍ਰਿਫਤਾਰੀਆਂ ਦਿੱਤੀਆਂ ਤੇ ਇੰਦਰਾ ਗਾਂਧੀ ਨੂੰ ਐਮਰਜੈਂਸੀ ਖਤਮ ਕਰਨੀ ਪਈ ਐਮਰਜੈਂਸੀ 'ਚ ਕਿੰਨੇ ਕੁ ਜ਼ੁਲਮ ਹੋਏ ਇਹ ਉਹਨਾਂ ਲੋਕਾਂ ਨੂੰ ਪਤਾ ਜਿਹਨਾਂ ਨੇ ਐਮਰਜੈਂਸੀ ਵਿੱਚ ਜੀਵਨ ਬਤੀਤ ਕੀਤਾ
एमरजेंसी छी पी वोटा पाइं बहुत बुरे तरीके हार गई। हूँ जख्मी हुए सप वांग शेर वांग हूँ तड़फती है। उन्हें आख्या मेरे मूहरे कोई कुस्करा नहीं सी हिंदुस्तान विच, लेकिन सिखा ने मेरे वर्खिलाफ मोर्चा लाया, मैंने सिखा नु खत्म कर दिया। हूँ जो मैं सत्ता विच आई मैंने सिखा नु इस तरीके नाल मारांगी कि भी मर भी जाणगे ते मुड़ के इन्हां दी नस्ल कुशी ऐसी करांगी कि मुड़ के कदे इहो जे मोर्चे लाउण विच ना इन्हां दी रुचि होवेगी, ना इन्हां दा ध्यान होवेगा, ना समर्था होवेगी। आ जिहड़ा गुरु डम उभरिया है, जिहड़े सिक्खी दे पैरल डेरे बने ने, कदे डूंघा अध्ययन करो उदों इहदी होंद होंद इन उदों इन्हां दी होंद है जिहड़ी उह बाणी आरंभ होई। उन्हें कुछ लोगों की चोण की जिन्हों का बाणा जिन्हों की रहत जिन्हों का पहरावा सिखा वर्गा से करोड़ों रुपये दते प्रचार करो ताकि जेडे गुरद्वारा साहब सिख जाते हैं तुहाडे वल आ जाएंगे। मेरी गल वड्डी करके समझो क्योंकि समय में अपनी गल मुकाउणा मैं अपना फर्ज समझा। आ जिहड़ा गुरु डम है अखौती डेराबाद है सिख धर्म गुरु ग्रंथ महाराज के पैरल यदि शुरुआत उस काल में हुई है सिक्खी को खत्म करने वास्ते। वो गल गुरु ग्रंथ साहब महाराज की करते हैं, चाहे वह निरंकारी वह भी गुरु ग्रंथ साहब महाराज की गल करते हैं, चाहे कुछ होर दे क्योंकि जो मैं उन्होंने डेरिया का जिक्र कर लग पाया तो प्रचार उन्हों का हो जाएगा। ये साड़ी प्रचारक वर्ग की कमजोरी है भी असी अपने अपोजिट जे साडे लोग ने उन्होंने गल ज़्यादा कर देने, अपनी गल नहीं करते, गल तो अपनी करनी है। साडा इतिहास की है, साडे गुरु ग्रंथ साहब महाराज क्यों महान ने। मैं इंदिरा गांधी का जिक्र कर रहा, उन्हें आख्या मैं खत्म कर देंगी, फिर उन्हें साजिश रचनी शुरू कर दी। भारतीय जनता पार्टी की सरकार बहुत चल ना सकी, तो जो वोटा पईआं तो उन्हें फिर एक नारा आ गरीबी हटाओ का नहीं दिता। उन्हें आख्या हुण मैं संप्रदायक तौर पर जबान विचों कहिंदी सी धर्म निरपक्षता, लेकिन उन्हें घट गिणतियां दे वर खिलाफ जिहड़ी बहु गिणती है ना उहनूं अपने नाल जोड़िया। बहुत बरीकी नाल गल समझो मेरी, घट गिणतियां कहड़ियां ने सिख ते मुसलमान होर घट गिणतियां इन्हां दे वरखलाफ, बहु गिणती कौन है? जे मैं ना भी कहां तां भी तुसीं समझ गए, बहु गिणती दीआं वोटां बटोरन वास्ते उन्हें घट गिणतियां दे वरखलाफ नफरत का प्रचार करना शुरू कर दिता। वह प्रचार सिखां दे वरखलाफ होया, आप नहीं कीता, वह जिहड़े अखौती डेरे बनाए सी उन्हां नूं इहदे उत्ते तैनात कर दिता कि तुसीं प्रचार करो, क्योंकि पिछोकड़ विचों दी गल चलदी सी। ते जदों 1978 दी विसाखी वाला जिहनूं असीं निरंकारी कांड कहिंदे आ, जिहदे विचों संत बाबा जरनैल सिंह खालसा भिंडरांवाला दी शख्सियत बहुत वड्डी दुनिया दे सामने पेश हुंदी है, उहदे पिछे इंदिरा गांधी दी सोच कम कर रही सी। तूं सिखां दे केंद्रीय स्थान ते जाके सिखां दे वर खिलाफ बोल, गुरु ग्रंथ साहिब महाराज दे वर खिलाफ बोल, मैं तेरे पिछे हां। लेकिन उह नहीं जाणदी कि सिखा की नुमाया जथेबंदी दमदम टकसाल का वर्तमान मुखी संत बाबा जरनैल सिंह खालसा भिंडरांवाला है। उन्होंने सिख सूरमी योद्धे को आख्या सूरमियो साडे गुरु की बेअदबी हो जाए सानू यह प्रवान नहीं, सिख का कन गुरु की निंदा नहीं सुनता, आओ चलिए। तो जो कुछ वापरिया उस सानू सारिआं नू पता है। इंदिरा गांधी अंदर खाते बड़ी खुश हुई, फिर एक समा भी आया जो मुड़ के हिंदुस्तान की प्रधानमंत्री बनी, तो इधरों सिखां दे अंदर अहसास होया तो सानू तो गुलाम बना के रख दिता। संत बाबा जरनैल सिंह खालसा भिंडरांवाला के प्रचार ने एको ही गल आखी, सिखो असी गुलाम हाँ, देखने वाले नू लगता असी आजाद हाँ। तो गुलामी की गल जदों 1982 दीआं एशियाई खेडां होईआं, कोई सिख दिल्ली जा नहीं सी सकदा, रस्ते में हरियाणे का मुख्यमंत्री जी भजन लाल उन्हें ड्यूटी लाई सी भी कोई सिख पंजाब तो बस बह के दिल्ली ना चला जाए, मैं एशियाई खेडों तक जान नहीं देना। तो जे कि संत बाबा जरनैल सिंह खालसा भिंडरांवाले जत्थे समेत प्रचार कर जाते तो की होया सी तेंदुकलां विच, हरियाणे का मुख्यमंत्री भजन लाल कहिंदा सी मैं संतां नूं जान नहीं देंगा, कित्थे आ भजन लाल, मैं जाने का मौका मिलता है हरियाणे में प्रोग्राम करन, कोई ना लैके राजी नहीं। तो संत बाबा जरनैल सिंह खालसा भिंडरांवाला दी तस्वीरां सिखां दे घरां विच लगियां हुईआं ने, गुरु अस्थानां विच लगियां हुईआं ने।
एक बारी सारी संगत सन बाबा जरनैल सिंह जी खालसा पिंडरा वाले की महान कमाई का ध्यान करके प्यार नाला को सतनाम श्री वाहे लियाओ ध्यान। हुण इंदिरा गांधी ने ब्योंद बना ली, इधरों सन बाबा जरनैल सिंह खालसा पिंडरा वाले ने सिख कौम जागरूक उन्होंने प्रचार में बड़ी कोशिश की। वो जे उन्होंने प्रचार कोई एक सुन लीता सी ना, वो कहता सी मैं अमृत छकना है, मैं गुरु वाला बनना है। हुण सिखां नूं खत्म करन वास्ते इंदिरा गांधी जिहड़ी ब्योंद बणाउंदी है, अंदर खाते चाहुंदी है कि सन बाबा जरनैल सिंह खालसा पिंडरा वाले अते दमदमी टकसाल नूं मैं किवें खत्म करना है, क्योंकि साजिश नूं समझदे ने ते की करदी है इंदिरा गांधी, की सोचदी है, साका नीला तारा दी जड़ां विच जिहड़ी गल बैठी है उहदा वर्णन त्रिलोचन सिंह भवद्दी दा ढाडी जथा भाई हरदीप सिंह खैरा गिद्दड़ बिंडी भाई बूटा सिंह भाई रूपा जिला बठिंडा अते सरंगी मास्टर भाई सतनाम सिंह लाली भी आप दे सामने उह कहानी इंदिरा गांधी सिखां बाबत की सोचदी है आप दे सामने इउं कहिंदे ने। इंदिरा गांधी जो
ਸਕਦੀ ਹੈ ਲੈ ਗਏ ਸੂਬਾ ਇਹ ਪੰਜਾਬੀ ਵੱਡਿਆਂ ਦੀ ਗਲਤੀ ਹੈ ਲੈ ਗਏ ਸੂਬਾ ਇਹ ਪੰਜਾਬੀ ਹਰ ਪੱਖੋਂ ਮਾਰੂੰਗੀ ਮੁੜ ਕੇ ਇਹ ਨਾ ਕਰਨ ਖਰਾਬੀ ਨਾ ਵਿੱਚ ਫੁੱਟ ਪਾਵਾਂ ਦੇਖਾਂ ਫੁੱਟ ਕੀ ਰੰਗ ਦਿਖਾਉਂਦੀ ਕਿਸਮਤ ਕਿਵੇਂ ਕੌਮ ਦੀ ਜਾਗੂ ਲਿਆ ਵੇਖ ਪਮੰਦੀ ਨੇ ਲਿਆ ਵੇਖ ਪਮੰਦੀ ਨੇ ਲਿਆ ਵੇਖ ਪਮੰਦੀ ਨੇ ਪਾਪਣ ਜੋ ਜੋ ਚੰਦ ਚੜਾਉਂਦੀ ਸਿੱਖਾਂ ਨੂੰ ਖਤਮ ਕਰਾਂ ਇੰਦਰਾ ਗਾਂਧੀ ਜੋਤ ਬਣਾਉਂਦੀ ਸਿੱਖਾਂ ਨੂੰ ਖਤਮ ਕਰਾਂ ਇੰਦਰਾ ਕੇਂਦਰਿਤ ਕਰਕੇ ਰੱਖਿਓ ਕਿ ਉਹਨੇ ਸਿੱਖਾਂ ਨੂੰ ਵਾਰਨ ਵਾਸਤੇ ਕੀ ਕੀਤਾ। ਇੱਕ ਤਾਂ ਹੈ ਨਾ ਸਾਕਾ ਨੀਲਾ ਤਾਰਾ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ 'ਤੇ ਹਮਲਾ ਕਰਨਾ, ਬੇਉਰ ਫੌਜਾਂ ਲੈ ਕੇ ਹਰਿਮੰਦਰ ਸਾਹਿਬ ਨੂੰ ਢਾਉਣ ਵਾਸਤੇ ਆਉਣਾ, ਅਕਾਲ ਤਖਤ ਸਾਹਿਬ ਨੂੰ ਤਹਿਤੇਜੀ ਕਰਨ ਵਾਸਤੇ ਆਉਣਾ, ਇੱਕ ਤਾਂ ਇਹ ਤਾਂ ਸਪਸ਼ਟ ਹੈ ਜਿਹਦੀ ਯਾਦ ਵਿੱਚ ਅਸੀਂ ਜੁੜ ਬੈਠੇ ਹਾਂ। ਲੇਕਿਨ ਪਰਦੇ ਦੇ ਪਿੱਛੇ ਕਿਸੇ ਨੂੰ ਮਾਰਨ ਵਾਸਤੇ ਇੱਕੋ ਹੀ ਤਰੀਕਾ ਨਹੀਂ, ਉਹਦਾ ਇੱਕੋ ਹੀ ਮਨੋਰਥ ਹੈ ਕਿ ਸਿੱਖ ਕੌਮ ਖਤਮ ਕਰਨੀ ਹੈ। ਅਤੇ ਅੱਜ ਵੀ ਸਾਨੂੰ ਖਤਮ ਕਰਨ ਵਾਸਤੇ ਵੱਖ ਵੱਖ ਤਰੀਕੇ ਅਪਣਾਏ ਜਾ ਰਹੇ ਨੇ। ਤੁਸੀਂ ਸੁਣ ਰਹੇ ਸੀ ਨਾ ਭਾਈ ਸਾਹਿਬ, ਭਾਈ ਪਰਮਿੰਦਰ ਪਾਲ ਸਿੰਘ ਜੀ ਬੁੱਟਰ ਸਾਹਿਬ ਕਹਿ ਰਹੇ ਸਨ ਕਿ ਜਿਹੜੇ ਕਿਸਾਨ ਸੰਘਰਸ਼ ਕਰ ਰਹੇ ਨੇ, ਜਿਹੜੇ ਸ਼ਹੀਦ ਹੋ ਗਏ, ਅੱਜ ਦਾ ਸਮਾਗਮ ਉਹਨਾਂ ਦੀ ਯਾਦ ਨੂੰ ਸਮਰਪਿਤ ਹੈ। ਧਰਮੀ ਫੌਜੀਆਂ ਦੀ ਗੱਲ ਵੀ ਕਰਨੀ ਬਣਦੀ ਹੈ, ਹਿਸਟੋਰੀਕਲ ਤੱਤ ਨੇ ਜਿਹੜੇ ਮੈਂ ਤੁਹਾਨੂੰ ਕਹਿਣ ਲੱਗਾ।
अज जड़े किसानों मोर्चे लाने पे ने सरकार कहती असी नहीं खरीदना थोड़ा ये अनाज साढ़े को बहुत है क्योंकि प्रधानमंत्री सी एक वेला से हिंदुस्तान भुखा मरता सी पंजाब ने इन्ना अन्न पैदा किया असी आत्मनिर्भर हो गए साढ़े को ज्यादा स्टाक हो गया फिर की चाहिए सी प्रधानमंत्री है वो कोई प्लानिंग कर दी वो कोई ब्योतबंदी कर दी भी हुण किसान ने जिहड़े इन्हां नूं कणक ते झोने की थां ते होर फसलां वल लै गया उन्हां फसलां दी मार्केटिंग दा प्रबंध कर दिया जे सब्जियां बीजियां ने ते खरीदूगा कौन उन्हां नूं किन्नियां बिक जाणगियां बाहर नूं किवें भेजणियां ने प्रबंध किहने करना हुंदा सरकार ने पंजाब कई वारी बेवस हुंदा सेंट्रल कोल ते सारियां पावरां ने जे आलू बीजिया तो विदेशों को कौन भेजेगा सेंटर सरकार समझौते कर दी पर उन्हें जान बुझ के ऐसा रखा भी इन कणक के झोने के चक्कर में चल जाके रखो की होएगा जी पंजाब की उपजाऊ जमीन है बंजर होनी शुरू हो जाएगी पानी थले चला जाएगा स्परेहा कर करके यदि हवा जहरीली हो जाएगी अज जे नतीजे आए ने ना ये पिछोकड़ में वेखो तो इंदिरा गांधी की सोच स्पष्ट तौर पर दिख जाएगी हूँ मैं बोल के चलिया तेरा डूंघाई ना अध्ययन करो मैं तो सारिया गल नहीं कह सकांगा मैं तो केवल इशारा करा जरा कीटनाशक दवाइया की वरतों की आ जड़िया बीमारियां सानू लगिया हुई ये पिछोकड़ की कहानी वेखोगे क्यों तो पूरे बाकी जो सूबे ने उन्होंने बीमारियां नहीं मिलनगी पंजाब के ज्यादा मिल गई कुछ हरियाणे मिल जाएगियां क्योंकि खेती प्रधान सूबे उन्हें बिल्कुल फसल बदलने वास्ते कोई प्लानिंग नहीं बनाई नहीं तो चाहिए सी साडी एग्रीकल्चर यूनिवर्सिटी लुधियाना हदायतां दित्तियां जांदियां भी पंजाब का किसान क्योंकि मोटे तौर पर सिख है पर उहदी ते प्लानिंग भी खत्म करना है ते फिर सरकारी विद्या देण दी थां ते उन्हें होर पासे नूं तोड़ दित्ती गई मैं किहड़े किहड़े पक्ष की गल करां उन्हें हर पक्ष तों क्योंकि नीतिवान ने गल कहते हैं जे किसी कौम को मारना है ध्यान ना मेरी गल सुनो जे किसी कौम को मारना है तो शरीरक तौर पर वार करने वाला एक होर वार है उस कौम को नशेई बना देना क्योंकि नशेई बंदा अपना धर्म बचा नहीं सकता जिहड़ा बंदा नशेई हो गया ना वह नशे का गुलाम हो जाता तो पंजाब दे विच नशे की गल क्यों चली पंजाब दे जिवें इल्जाम क्यों लगे ये तो मैं नहीं लाए दूजी गल नशेई बना दो अपने आप का भविख खत्म हो जाएगा नशेई बंदा अपने बच्चों बाबत नहीं सोचता वह अपने नशे बाबत सोचता है जो बंदा अपने भविख बारे सोचने हटता है तो नतीजा की होंगे दूजी गल वह प्लानिंग है कि किसी धर्म को खत्म करना है वह धर्म को मनने वाले लोगों को करजाई कर दो करजाई बंदा भी अपना धर्म नहीं बचा सकता जे अज साडे जिवें करजे दीआं पंडां चढ़ियां ने तेरा कोई तो कारण होगा नहीं क्योंकि करजाई बंदे की जमीर मरनी शुरू हो जाती है तो मैं तूक मात्र इशारे किए ने जे बरीकी नाल वेखोगे बड़ा कुछ इहदे विच लेकिन फिर भी किसान है जिहड़ा उह मेहनती है पंजाब दा सिख बहुत गिणती विच किसान है मजदूर वह भावना नाल गुरु ग्रंथ साहिब महाराज नूं मंनदा एक पासे औटी डेराबाद गुरु डम सिख धर्म दे उल्ट प्रचार एक बने नशे का वर्तारा एक बने करजे दियां पंडा एक बने हवा जहरीली एक बने धरती का डूंगा पानी संत बाबा जरनैल सिंह खालसा भिंडरांवाले ने वेख लिया कि मेरी कौम का भविख बहुत चंगा नहीं ऐसा भी उन्होंने प्लानिंग की कि पंजाब दियां जमीनां दे रेट बढ़ाओ मैं साका नीला तारा दियां जड़ां बोल रहा कि क्यों वापरिया जमीन दे रेट उदो जो रेट सर मैं उन्होंने गल करता मैं जे पिछे बहुत तेजी आई वो गल नहीं करता तो मौत तो बाद होर कारण जमीन बेच के यूपी में लै लिया किसी ने उस अगे जाके लै लिया उ होगा जमीन का तो 50-60-70 किले बन जाएंगे 100 किला बन जाएगा पंजाब पर जिथे तुम जाके जमीन लोगे उत्त गिनती में होवोगे तो एक दो परिवार हो गए तो घट गिणती बाबत सब बुद्धिजीवी जानते हैं कि घट गिणती बंदे अपना धर्म बचा सब तो पंजाबी की खौत है भी बड़ी मच्छी छोटी मच्छी खा जाती है
ਬਹੁ ਗਿਣਤੀ ਧਰਮ ਹੈ ਜਿਹੜਾ ਉਹ ਘੱਟ ਗਿਣਤੀ ਧਰਮ ਨੂੰ ਨਿਕਲ ਜਾਂਦਾ ਹੌਲੀ ਹੌਲੀ ਨਿਕਲ ਜਾਂਦਾ। ਜਿਹਦਾ ਪ੍ਰੂਫ ਲੈਣਾ ਹੋਵੇ ਸਾਡਾ ਬਹੁਤ ਸਾਰਾ ਭਾਈਚਾਰਾ ਵਿਦੇਸ਼ਾਂ ਵਿੱਚ ਗਿਆ। ਕੇਵਲ ਤਿੰਨ ਪੀੜ੍ਹੀਆਂ ਤੱਕ ਤੁਸੀਂ ਆਪਣੇ ਬੱਚਿਆਂ ਦੇ ਪ੍ਰਭਾਵ ਪਾ ਸਕਦੇ ਹੋ, ਚੌਥੀ ਪੀੜ੍ਹੀ ਆਪਣੇ ਦਾਦੇ ਪੜਦਾਦੇ ਦੇ ਪ੍ਰਭਾਵ ਤੋਂ ਮੁਕਤ ਹੋ ਜਾਂਦੇ। ਜਿਹੜੇ 70 ਸਾਲ ਪਹਿਲਾਂ ਗਏ ਨੇ, ਮੈਨੂੰ ਕਈ ਵਾਰੀ ਗੁਰੂ ਨੇ ਭੇਜਿਆ, ਮੈਂ ਡੂੰਘਾ ਅਧਿਐਨ ਕਰਕੇ ਆਇਆ, ਉਹ ਸਿੱਖੀ ਦੇ ਨਾਂ ਤੱਕ ਤੋਂ ਵੀ ਮੁਨਕਰ ਹੋ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਸਿੱਖੀ ਕੀ ਹੈ। ਅਸੀਂ ਭਰਮ ਪਾਲ ਲਿਆ, ਵਿਦੇਸ਼ ਵਿੱਚ ਆ ਗਏ, ਅਮਰੀਕਾ ਵਿੱਚ ਆ ਗਏ, ਕਨੇਡਾ ਵਿੱਚ ਆ ਗਏ। ਜਿਹੜੇ ਹੁਣ ਗਏ ਨੇ ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਜਾਂ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪ੍ਰਚਾਰ ਤੋਂ ਬਾਅਦ ਗਏ ਨੇ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਜਿਹੜੇ ਉਦੋਂ ਪਹਿਲਾਂ ਚਲੇ ਗਏ, ਕਿਉਂਕਿ ਘੱਟ ਗਿਣਤੀ ਸਨ। 4-5 ਸਾਲ ਤੁਸੀਂ ਬੱਚੇ ਨੂੰ ਘਰ ਰੱਖਦੇ ਹੋ, ਬੱਚਾ ਪੰਜਾਬੀ ਬੋਲਦਾ, ਉਦੋਂ ਬਾਅਦ ਸਕੂਲ 'ਤੇ ਭੇਜੋਗੇ ਨਾ, ਜੇ ਉੱਥੇ 15 ਬੱਚੇ ਗੋਰਿਆਂ ਦੇ ਨੇ, ਤੁਹਾਡੇ 2 ਬੱਚੇ ਨੇ, ਤੁਹਾਡੇ 2 ਬੱਚੇ ਉਹਨਾਂ ਦੀ ਬੋਲੀ ਬੋਲਣ ਲੱਗ ਜਾਂਦੇ, ਤੁਸੀਂ ਬੋਲੀ ਬਚਾ ਨਹੀਂ ਸਕਦੇ। ਮੈਂ ਗੱਲ ਕਰ ਰਿਹਾ ਸੀ ਜ਼ਮੀਨਾਂ ਉੱਥੇ ਜਾ ਕੇ ਲੈ ਲਈਆਂ, ਇਕਨੋਮਿਕ ਤੌਰ 'ਤੇ ਪੈਸੇ ਪੱਖੋਂ ਭਾਵੇਂ ਅਸੀਂ ਬਲਵਾਨ ਹੋ ਗਏ ਹੋਈਏ, ਪਰ ਉੱਥੇ ਅਸੀਂ ਆਪਣੇ ਬੱਚਿਆਂ ਨੂੰ ਕਿੱਥੇ ਪੜ੍ਹਨ ਪਾਇਆ ਜਿੱਥੇ ਪੰਜਾਬੀ ਨਹੀਂ ਪੜ੍ਹਾਈ ਗਈ। ਪੰਜਾਬ ਵਿੱਚੋਂ ਹਿਜਰਤ ਕਰਕੇ ਚਲੇ ਗਏ, ਉੱਥੇ ਜਾ ਕੇ ਬੋਲੀ ਗਵਾਚ ਗਈ, ਅਤੇ ਜਿਹਦੇ ਕੋਲ ਬੋਲੀ ਗਵਾਚ ਚਲੀ ਗਵਾਚ ਜਾਏਗੀ, ਉਹਦੇ ਕੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵੀ ਗਵਾਚ ਜਾਏਗੀ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹ ਨਹੀਂ ਸਕੇਗਾ, ਲੱਖ ਹਿੰਦੀ ਵਿੱਚ ਪਾ ਦਿਓ, ਅੰਗਰੇਜ਼ੀ ਵਿੱਚ ਪਾ ਦਿਓ, ਪਰ ਜਿਹੜਾ ਮੂਲ ਭਾਸ਼ਾ ਵਿੱਚ ਜਿਹੜਾ ਗ੍ਰੰਥ ਰਚਿਆ ਹੁੰਦਾ ਉਹਨੂੰ ਉਸੇ ਭਾਸ਼ਾ ਵਿੱਚ ਪੜ੍ਹਿਆ ਜਾ ਸਕਦਾ। ਟ੍ਰਾਂਸਲੇਸ਼ਨ ਬਿਲਕੁਲ ਜਾਨਵਾਦ ਉਹਨੂੰ ਸਹੀ ਤਰੀਕੇ ਨਾਲ ਲਿਖ ਨਹੀਂ ਸਕੇਗਾ। ਖੈਰ ਮੈਂ ਗੱਲ ਕੇਂਦਰ ਕਰਾਂ, ਘੜੀ ਦਾ ਸੁਣਿਆ ਬਹੁਤ ਤੇਜ਼ੀ ਨਾਲ ਜਾ ਰਿਹਾ। ਮੈਂ ਕੁਝ ਇਸ਼ਾਰੇ ਕੀਤੇ ਨੇ ਕਿ ਇਹ ਸਭ ਕੁਝ ਇੰਦਰਾ ਗਾਂਧੀ ਦੀ ਪਲੈਨਿੰਗ ਹੈ। ਮੰਤਵ ਕੀ ਹੈ ਕਿ ਸਿੱਖ ਕੌਮ ਖਤਮ ਕਰਨਾ ਹੈ। ਵੇਖੋ ਕੈਸੀ ਵਿਡੰਬਣਾ, ਕੈਸੀ ਤੇਜ਼ੀ ਹੈ। ਸਿੱਖ 2 ਟਾਈਮ ਅਰਦਾਸ ਕਰਕੇ ਗੁਰੂ ਕੋਲ ਮੰਗ ਮੰਗਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਸਿੱਖੀ ਦਾ ਦੁਸ਼ਮਣ ਕਹਿੰਦਾ ਵੀ ਇਹ ਸਰਬੱਤ ਦਾ ਭਲਾ ਮੰਗਦਾ, ਇਹਨੂੰ ਮਾਰ ਮਾਰ। ਅਤੇ ਇੱਕ ਹੋਰ ਵੀ ਜਿਹੜੀ ਉਹਨੇ ਸਾਜਿਸ਼ ਕੀਤੀ ਉਹ ਸੀ ਕਿ ਕਿਸੇ ਕੌਮ ਨੂੰ ਬਦਨਾਮ ਕਰ ਦਿਓ। ਬਦਨਾਮ ਬੁਰਾ ਹੁੰਦਾ ਨਾ, ਜਿਹੜਾ ਬਦਨਾਮ ਹੋ ਜਾਏ। ਬਦਨਾਮ ਬੰਦੇ ਕੋਲ ਅਸੀਂ ਕਹਿੰਦੇ ਵੀ ਪੁੱਤ ਨਹੀਂ ਖੜਨਾ ਉਹਦੇ ਕੋਲ, ਅਤੇ ਸਾਨੂੰ ਬਦਨਾਮ ਕਿਵੇਂ ਕੀਤਾ, ਸਾਨੂੰ ਬਦਨਾਮ ਕਰ ਦਿੱਤਾ ਵੀ ਇਹ ਤਾਂ ਅੱਤਵਾਦੀ ਨੇ। ਇਹ ਤਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਜੀਵਨ ਕਾਲ ਵਿੱਚ ਵਾਪਰਿਆ। ਸਿੱਖ ਅੱਤਵਾਦੀ, ਸਿੱਖ ਵੱਖਵਾਦੀ ਲੱਗੇ ਨਾ ਇਲਜ਼ਾਮ ਸਾਡੇ 'ਤੇ। ਅਸੀਂ ਹਿੰਦੁਸਤਾਨ ਨੂੰ ਆਜ਼ਾਦੀ ਲੈ ਕੇ ਦੇਣ ਸਾਡੇ ਵੱਡੇ ਵਡੇਰੇ, ਅਤੇ ਜਿਹੜੇ ਆਜ਼ਾਦੀ ਲੈ ਕੇ ਦੇਣ ਉਹ ਵੱਖਵਾਦੀ ਕਿਵੇਂ ਹੋ ਗਏ, ਉਹ ਅੱਤਵਾਦੀ ਕਿਵੇਂ ਹੋ ਗਏ। ਇਹ ਕਾਰਨ ਸੀ ਵੀ ਮੀਡੀਆ ਉਹਦੇ ਕੋਲ ਸੀ, ਅਤੇ ਪੂਰੇ ਹਿੰਦੁਸਤਾਨ ਵਿੱਚ ਜਿਹੜੀ ਮੈਂ ਪਹਿਲਾਂ ਮੁੱਢ ਗੱਲ ਕਹਿ ਕੇ ਆਇਆ ਵੀ ਉੱਪਰੋਂ ਧਰਮ ਨਿਰਪੱਖਤਾ ਦਾ ਨਾਅਰਾ, ਅਤੇ ਬਹੁ ਗਿਣਤੀ ਵੋਟਾਂ ਨੂੰ ਖੁਸ਼ ਕਰਨ ਵਾਸਤੇ ਉਹਨੇ ਘੱਟ ਗਿਣਤੀ ਵੋਟਾਂ 'ਤੇ ਐਲੀਗੇਸ਼ਨ ਲਾਉਣੇ ਸ਼ੁਰੂ ਕਰ ਦਿੱਤੇ, ਬਦਨਾਮ ਕਰਨਾ ਸ਼ੁਰੂ ਕਰ ਦਿੱਤਾ, ਸਿੱਖਾਂ ਦੇ ਵਰਖਲਾਪ ਨਫ਼ਰਤ ਫੈਲਾ ਦਿੱਤੀ। ਅਤੇ ਨਫ਼ਰਤ ਦਾ ਕੀ ਪ੍ਰਭਾਵ ਪਿਆ, ਜਿੱਥੇ ਵਿਦੇਸ਼ਾਂ ਦੇ ਦੂਜੇ ਸੂਬਿਆਂ ਵਿੱਚ ਸਰਦਾਰ ਜੀ ਹੁੰਦਾ ਸੀ, ਅਤੇ ਉਹਨਾਂ ਸੂਬਿਆਂ ਵਿੱਚ ਸਿੱਖਾਂ ਨੂੰ ਬੁਲਾਉਣਾ ਤੱਕ ਬੰਦ ਕਰ ਦਿੱਤਾ ਗਿਆ, ਉਹਨਾਂ ਨੂੰ ਆਪਣਾ ਕੰਮ ਕਾਰ ਬੰਦ ਕਰਕੇ ਪੰਜਾਬ ਤੱਕ ਆਉਣਾ ਪਿਆ ਵਾਪਸ। ਅਤੇ ਇੰਦਰਾ ਗਾਂਧੀ ਦਾ ਇੱਥੇ ਵੀ ਮਨ ਨਹੀਂ ਭਰਿਆ, ਉਹਨੇ ਆਖਿਆ ਮੈਂ ਖਤਮ ਕਰਨਾ ਹੈ। ਇੱਧਰੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸਿੱਖ ਕੌਮ ਨੂੰ ਜਾਗਰਤ ਕਰ ਦਿੱਤਾ, ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ। ਜਦੋਂ ਕਿਸੇ ਨੂੰ ਗੁਲਾਮੀ ਦਾ ਅਹਿਸਾਸ ਹੋ ਜਾਏ ਉਹ ਜਾਗਦਾ, ਅਤੇ ਜਿਹੜਾ ਬੰਦਾ ਜਾਗ ਜਾਏ ਉਹ ਫਿਰ ਆਪਣੇ ਬਾਰੇ ਸੋਚਦਾ, ਆਪਣੀ ਕੌਮ ਦੇ ਭਵਿੱਖ ਬਾਰੇ ਸੋਚਦਾ, ਆਪਣੇ ਬੱਚਿਆਂ ਦੇ ਭਵਿੱਖ ਬਾਰੇ ਸੋਚਦਾ। ਅਤੇ ਸਿੱਖ ਕੌਮ ਦੇ ਨੌਜਵਾਨ ਬਹੁਤ ਵੱਡੀ ਗਿਣਤੀ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੇ ਪੈਰੋਕਾਰ ਬਣ ਗਏ। ਇੰਨੀਆਂ ਪੀੜ੍ਹੀਆਂ ਪੱਗਾਂ ਬੰਨੀਆਂ ਮੈਂ ਵੇਖੀਆਂ ਆਪਣੇ ਜੀਵਨ ਵਿੱਚ। ਹਕੀਕਤ ਹੈ ਕਿ ਮੈਂ ਵੀ ਜੇ ਅੰਮ੍ਰਿਤਪਾਨ ਕੀਤਾ ਤਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦਾ ਪ੍ਰਚਾਰ ਸੁਣ ਕੇ ਕੀਤਾ, ਕੋਈ ਯਕੀਨ ਨਹੀਂ ਕਰੇਗਾ। ਮੈਂ ਆਪਣੇ ਜੀਵਨ ਵਿੱਚ ਕੇਵਲ 2 ਵਾਰ ਉਹਨਾਂ ਦੇ ਦਰਸ਼ਨ ਕੀਤੇ। ਇੱਕ ਵਾਰੀ ਅੰਮ੍ਰਿਤਸਰ ਅਸੀਂ ਪਿੰਡੋਂ ਮੇਰੇ ਪਿੰਡ ਭਮਰਦੀ ਤੋਂ ਕਣਕ ਦਾ ਟਰੱਕ ਲੈ ਕੇ ਆਏ, ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਾਸਤੇ ਕਣਕ ਦੀ ਲੋੜ ਸੀ, ਸਾਰੇ ਪਿੰਡਾਂ ਵਿੱਚੋਂ ਗਏ ਸਨ, ਮੈਂ ਵੀ ਆਇਆ ਸੀ। ਉਦੋਂ ਸੰਤਾਂ ਨੂੰ ਨੇੜੇ ਤੋਂ ਦੇਖਿਆ, ਸੰਤਾਂ ਦੇ ਬਚਨ ਸੁਣੇ। ਜਿਹੜਾ ਸੰਤਾਂ ਦੇ ਬਚਨ ਸੁਣਦਾ ਸੀ ਉਹ ਕਹਿੰਦਾ ਸੀ ਬਸ ਕੌਮ ਲਈ ਮਰਨਾ, ਅਤੇ ਮੈਂ ਸਿੰਘ ਸੱਜਣਾ, ਮੈਂ ਅੰਮ੍ਰਿਤਧਾਰੀ ਹੋਣਾ। ਪ੍ਰਚਾਰ ਅਸੀਂ ਵੀ ਬਹੁਤ ਕਰਦੇ ਪਰ ਸਾਡਾ ਪ੍ਰਚਾਰ ਲੋਕਾਂ ਦੇ ਕੰਨਾਂ ਕੋਲੋਂ ਨਿਕਲ ਜਾਂਦਾ, ਅਸਰ ਕੋਈ ਨਹੀਂ ਹੁੰਦਾ। ਅਤੇ ਜੇ ਮੈਂ ਆਪਣੇ ਜੀਵਨ ਦੇ 63 ਸਾਲਾਂ ਵਿੱਚੋਂ ਪ੍ਰਚਾਰ ਵਾਲੇ ਸਾਲ ਦੇਖਾਂ
ਤੇ ਜਿੰਨਾ ਪ੍ਰਚਾਰ ਦਾ ਅਸਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂਵਾਲਾ ਦੇ ਸ਼ਬਦਾਂ ਦਾ ਹੋਇਆ, ਮੈਂ ਕਿਸੇ ਪ੍ਰਚਾਰਕ ਦਾ ਇੰਨਾ ਅਸਰ ਹੁੰਦਾ ਨਹੀਂ। ਇੱਕ ਵਾਰੀ ਸਾਰੀ ਸੰਗਤ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂਵਾਲਿਆਂ ਨੂੰ ਉਹਨਾਂ ਦੇ ਕਰਨੀ ਨਾਮ ਨੂੰ ਪ੍ਰਣਾਮ ਕਰੋ ਤੇ ਉਹਨਾਂ ਦੀ ਮਹਾਨ ਕਮਾਈ ਦਾ ਧਿਆਨ ਕਰਕੇ ਪਿਆਰ ਨਾਲ ਆਖੋ ਸਤਨਾਮ ਸ਼੍ਰੀ ਗੁਰੂ। ਤੇ ਸਿੱਖੋ ਮਰੀਦ ਬਣ ਗਈ, ਲਗਾਤਾਰ ਨਿਰੰਤਰ ਅੰਮ੍ਰਿਤ ਸੰਚਾਰ ਹੁੰਦਾ। ਦਮਦਮੀ ਟਕਸਾਲ ਦੇ ਜਥੇ ਪ੍ਰਚਾਰ ਕਰਨ ਵਾਸਤੇ ਜਾਂਦੇ ਤੇ ਇੰਦਰਾ ਗਾਂਧੀ ਨੂੰ ਸੋਚਿਆ ਕਿ ਹੁਣ ਤੇ ਗੱਲ ਉਦੋਂ ਵੀ ਖਰਾਬ ਹੋ ਗਈ, ਦੂਏ ਲੀਡਰਾਂ ਤੋਂ ਮੈਂ ਖਰੀਦਦੀ ਹਾਂ, ਕਿਉਂਕਿ ਬਹੁਤੇ ਬੰਦੇ ਆਪਣੇ ਆਪ ਨੂੰ ਕਿਸੇ ਅਹੁਦੇ ਪਿੱਛੇ ਵੇਚ ਦਿੰਦੇ ਨੇ, ਲਾਲਚ ਬੁਰੀ ਬਲਾ ਹੁੰਦੀ ਹੈ ਨਾ। ਜੇ ਹਿੰਦੁਸਤਾਨ ਵਿੱਚ ਆ ਪੰਜਾਬ ਤੇ ਸਿੱਖ ਰਲੇ, ਇਹਨਾਂ ਨੂੰ ਛੋਟਾ ਜਿਹਾ ਲਾਲਚ ਦਿੱਤਾ ਗਿਆ ਸੀ ਪੰਜਾਬ ਦੇ ਉੱਤਰੀ ਖਿੱਤੇ ਵਿੱਚ ਤੁਹਾਨੂੰ 1000 ਸਟੇਟ ਦੇਵਾਂਗੇ, ਆਜ਼ਾਦੀ ਦਾ ਨਿੱਕ ਮਾਣੇ ਹੋ। ਜਦੋਂ ਮਿਲ ਗਿਆ ਤੇ ਮੁਨਕਰ ਹੋ ਗਿਆ ਨਾ, ਮੁਨਕਰ ਹੋ ਗਿਆ ਗਾਂਧੀ, ਉਲਟਾ ਜਰਾਇਮ ਪੇਸ਼ ਕੌਮ, ਜਰਾਇਮ ਪੇਸ਼ ਕੌਮ ਦਾ ਇਹਦੇ ਤੇ ਇਲਜ਼ਾਮ ਲਾ ਦਿੱਤਾ। ਫਿਰ ਪੰਜਾਬੀ ਸੂਬਾ ਬੜੀ ਜੱਦੋਜਹਿਦ ਕਰਕੇ ਲਿਆ, ਲੇਕਿਨ ਹੁਣ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂਵਾਲਿਆਂ ਨੇ ਜਦੋਂ ਕੌਮ ਨੂੰ ਜਗਾਇਆ, ਹੁਣ CID ਤੇ ਪਲ ਪਲ ਦੀ ਖਬਰ ਦਿੰਦੀ ਹੈ, ਉਹਨਾਂ ਆਖਿਆ ਬੀਬੀ ਹੁਣ ਸਿੱਖਾਂ ਨੂੰ ਉਹ ਲੀਡਰ ਮਿਲ ਗਿਆ ਜਿਹੜਾ ਬੇਕੇਗਾ ਨਹੀਂ, ਜਿਹੜਾ ਕਹਿੰਦਾ ਮੈਂ ਸਰੀਰ ਦੀ ਮੌਤ ਨੂੰ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰ ਜਾਣਾ ਹੀ ਮੌਤ ਹੈ। ਤੁਸੀਂ ਪੜ੍ਹਦੇ ਹੋ ਨਾ ਉਹਨਾਂ ਦੀ ਫੋਟੋ ਦੇ ਥੱਲੇ ਕੈਪਸ਼ਨ, ਮੈਂ ਸਰੀਰ ਦੀ ਮੌਤ ਨੂੰ ਮੌਤ ਨਹੀਂ ਮੰਨਦਾ। ਇਹ ਗੱਲਾਂ ਇੰਦਰਾ ਗਾਂਧੀ ਦੇ ਕੰਨਾਂ ਤੱਕ ਪਹੁੰਚੀਆਂ। ਧਰਮਜੁੱਟ ਮੋਰਚਾ ਆਪਣੇ ਜੋਬਨ ਤੇ ਗਿਆ ਹੋਇਆ, ਮੈਂ ਜਿਹੜੀਆਂ ਗੱਲਾਂ ਕਰਕੇ ਆਇਆ ਉਹਦੇ ਵਿੱਚ ਮੈਂ ਪੰਜਾਬ ਦੇ ਪਾਣੀਆਂ ਦੀ ਲੁੱਟ ਨਹੀਂ ਲੁੱਟ ਦੀ ਗੱਲ ਨਹੀਂ ਕੀਤੀ, ਪੰਜਾਬ ਦਾ ਪਾਣੀ ਕਿਵੇਂ ਲੁੱਟਿਆ ਗਿਆ। ਲੇਕਿਨ ਗੱਲ ਆਪਾਂ ਕੇਂਦਰ ਕਰੀਏ, ਕਿਉਂਕਿ ਸਾਕਾ ਨੀਲਾ ਤਾਰਾ ਦਾ ਇਤਿਹਾਸ ਆਪਾਂ ਨੇ ਸੰਖੇਪ ਰੂਪ ਵਿੱਚ ਬਾਚਣਾ ਤੇ ਇੰਦਰਾ ਗਾਂਧੀ ਨੇ ਫੈਸਲਾ ਕੀਤਾ ਹੁਣ ਖਤਮ ਕਰਨਾ ਤੇ ਤਾਕਤ ਕਿੱਥੋਂ ਲੈਂਦੇ ਨੇ। ਕਦੇ ਨਾਦਰ ਨੇ ਪੁੱਛਿਆ ਸੀ ਸਿੱਖ ਤਾਕਤ ਕਿੱਥੋਂ ਲੈਂਦੇ ਨੇ, ਕਿਉਂਕਿ ਨਾਦਰ ਦੇ ਨੱਕ ਵਿੱਚ ਦਮ ਕਰ ਦਿੱਤਾ ਸੀ। ਕਦੇ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਪੁੱਛਿਆ ਸੀ ਕਿ ਸਿੱਖ ਤਾਕਤ ਕਿੱਥੋਂ ਲੈਂਦੇ ਨੇ, ਉਹਦੇ ਅਹਿਲਕਾਰਾਂ ਨੇ ਨਾਦਰ ਦੇ ਅਹਿਲਕਾਰਾਂ ਨੇ ਆਖਿਆ ਸੀ ਸਿੱਖ ਤਾਕਤ ਲੈਂਦੇ ਨੇ ਸ਼੍ਰੀ ਹਰਿਮੰਦਰ ਸਾਹਿਬ ਤੋਂ, ਸ਼੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਤੇ ਅਬਦਾਲੀ ਬਾਰ ਬਾਰ ਹਰਿਮੰਦਰ ਨੂੰ ਢਾਉਣ ਦਾ ਯਤਨ ਕਰਦਾ ਰਿਹਾ, ਸਰੋਵਰ ਨੂੰ ਪੂਰਦਾ ਰਿਹਾ। ਇੰਦਰਾ ਗਾਂਧੀ ਦੇ ਜਿਹਨ ਵਿੱਚ ਗੱਲ ਆਈ ਇਹ ਤਾਕਤ ਲੈਂਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਇਹ ਤਾਕਤ ਲੈਂਦੇ ਨੇ ਸ਼੍ਰੀ ਹਰਿਮੰਦਰ ਸਾਹਿਬ ਤੋਂ, ਉਹਨੇ ਆਪਣੀਆਂ ਫੌਜਾਂ ਭੇਜ ਦਿੱਤੀਆਂ, ਬਰਾੜ ਵਰਗੇ ਜਰਨੈਲ ਆਪਣੇ ਮੋਢਿਆਂ ਦੀਆਂ ਫੀਤੀਆਂ ਬੱਧੀਆਂ ਵੇਖਣ ਵਾਸਤੇ ਬਹੁਤ ਵੱਡੀ ਗਿਣਤੀ ਵਿੱਚ ਫੌਜਾਂ ਲੈ ਕੇ, ਜਿਵੇਂ ਉਹਨਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਘੇਰਾ ਪਾਇਆ, ਉਹ ਦਰਦਨਾਕ ਸੀ ਤ੍ਰਿਲੋਚਨ ਸਿੰਘ ਭਮਦੀ ਦਾ ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਕਹਿਣ ਲੱਗਾ। ਹਰਿਮੰਦਰ ਨੂੰ ਪਾਇਆ ਫੌਜ ਨੇ ਘੇਰਾ, ਹਰਿਮੰਦਰ ਨੂੰ ਪਾਇਆ ਫੌਜ ਨੇ ਘੇਰਾ, ਹਰਿਮੰਦਰ ਨੂੰ ਪਾਇਆ ਫੌਜ ਨੇ ਘੇਰਾ, ਹਰਿਮੰਦਰ ਨੂੰ ਪਾਇਆ ਫੌਜ ਨੇ।
ਪੰਜਵੇਂ ਗੁਰਾਂ ਨੂੰ ਸੀਸ ਸੀ ਝੁਕਾ ਰਹੇ ਜੀ ਪੰਜਵੇਂ ਗੁਰਾਂ ਨੂੰ ਸੀਸ ਸੀ ਝੁਕਾ ਰਹੇ ਗੋਲੀਆਂ ਦਾ ਮੀਂਹ ਵਰਸਾਇਆ ਫੌਜ ਨੇ ਗੋਲੀਆਂ ਦਾ ਮੀਂਹ ਵਰਸਾਇਆ ਫੌਜ ਨੇ लटा के घर बा घर अपना उन्हें अब दुश्मनी हमसे सियासत इसको कहते हैं। जिन्हें दी जिंदगी हमने लटा के घर बा घर अपना उन्हें अब दुश्मनी हमसे सियासत इसको कहते हैं। जेडे हिंदुस्तान आजादी सिखा ने लेके दी अज हिंदुस्तान की फौज सिखा दे श्री अकाल तख्त साहब नूं टाउण वास्ते आई है। जनरल बैदिया वर्गे, जनरल बराड़ वर्गे, जनरल सुंदर जी वर्गे ਕਹਿੰਦੇ ਨੇ ਬਸ ਮਿੰਟਾਂ ਵਿੱਚ ਅਸੀਂ ਢਹਿ ਢੇਰੀ ਕਰ ਦਿਆਂਗੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਨੂੰ ਜਿਉਂਦੇ ਫੜ ਲਵਾਂਗੇ। ਇਹ ਕੌਮ ਦੀ ਅਗਵਾਈ ਕਰਦੇ ਨੇ ਹਿੰਦੁਸਤਾਨ ਦੀ ਫੌਜ ਜੋ ਚਾਹੇ ਕਰ ਸਕਦੀ ਹੈ।
ਉਹਨਾਂ ਦੇ ਮਨ ਵਿੱਚ ਐਸਾ ਭਰ ਮੈਂ ਬੜਾ ਉਹਨਾਂ ਨੂੰ ਸਮਝਾਇਆ ਸਮੇਂ ਦੇ ਹਾਕਮ ਸਮੇਂ ਦੇ ਡੀਸੀ ਸਰਦਾਰ ਗੁਰਦੇਵ ਸਿੰਘ ਸਨ ਜੇ ਬਰੀਕੀ ਵੀ ਜਾਈਏ ਵਕਤ ਬਹੁਤ ਲੱਗ ਜਾਏਗਾ ਵੈਸੇ ਮੇਰੀ ਇੱਛਾ ਜਿਵੇਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿ ਕੇ ਗਏ ਨੇ ਬਰੀਕੀ ਨਾਲ ਉਹ ਗੱਲਾਂ ਸਾਡੇ ਕੋਲ ਆਉਣ ਜਿਹੜੀਆਂ ਅਸੀਂ ਆਉਣ ਵਾਲੀ ਨਸਲ ਨੂੰ ਦੱਸ ਕੇ ਜਾਈਏ ਵੀ ਕੀ ਕਹਾਣੀ ਸੀ ਹੁਣ ਸਾਡੀਆਂ ਗੱਲਾਂ ਕਈ ਵਾਰੀ ਤੱਥਾਂ ਦੇ ਆਧਾਰ ਤੇ ਪੂਰੀਆਂ ਨਹੀਂ ਕਰਦੀਆਂ ਇਹਨੂੰ ਨੁਕਤਾਚੀਨੀ ਦੇ ਐਂਗਲ ਤੋਂ ਨਾ ਲਿਓ ਜਿਹੜੇ ਵਾਈਟ ਪੇਪਰ ਜਾਰੀ ਹੋਏ ਸਾਕਾ ਨੀਲਾ ਤਾਰਾ ਤੋਂ ਬਾਅਦ ਵਾਈਟ ਪੇਪਰ ਵੀ ਕੀ ਹੋਇਆ ਸ਼੍ਰੋਮਣੀ ਕਮੇਟੀ ਨੇ ਵੀ ਜਾਰੀ ਕੀਤਾ ਸਰਕਾਰ ਨੇ ਵੀ ਜਾਰੀ ਕੀਤਾ ਜੇ ਪੜ੍ਹੋਗੇ ਉਹਦੇ ਵਿੱਚੋਂ ਤੁਹਾਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ ਹੋਇਆ ਕੀ ਇਹ ਤੇ ਪਿੰਡ ਵਿੱਚ ਜਾ ਕੇ ਪਤਾ ਕਰਨਾ ਚਾਹੀਦਾ ਵੀ ਸਾਕਾ ਨੀਲਾ ਤਾਰਾ ਵਿੱਚ ਤੁਹਾਡਾ ਸ਼ਹੀਦ ਹੋਇਆ ਪਿੰਡ ਵਾਲੇ ਨਾਂ ਲਿਖਵਾਉਣ ਸਾਡੀ ਜ਼ਿੰਮੇਵਾਰੀ ਬਣਦੀ ਹੈ ਸ਼ਹੀਦ ਗੁੰਮਨਾਮ ਹੋ ਜਾਂਦੇ ਨੇ ਸ਼ਹੀਦਾਂ ਨੂੰ ਕੌਣ ਸਾਂਭੇ ਸ਼ਹੀਦਾਂ ਦੇ ਵਾਰਸਾਂ ਦਾ ਫਰਜ਼ ਹੁੰਦਾ ਕਿ ਅਸੀਂ ਆਪਣੀ ਕੌਮ ਦੇ ਸ਼ਹੀਦਾਂ ਦਾ ਨਾਂ ਦਰਜ ਕਰਵਾ ਦਿੰਦੇ ਖੈਰ ਇਹ ਨੁਕਤਾਚੀਨੀ ਦੇ ਐਂਗਲ ਤੋਂ ਨਹੀਂ ਗੱਲ ਇਹ ਭਾਵਨਾ ਦੇ ਐਂਗਲ ਤੋਂ ਕਹਿ ਰਿਹਾ ਮੈਂ ਉਹ ਪ੍ਰਚਾਰਕ ਨਹੀਂ ਜਿਹੜੇ ਨੁਕਤਾਚੀਨੀ ਕਰਦੇ ਤੁਸੀਂ ਵੇਖਿਆ ਮੇਰੇ ਹੱਥ ਵਿੱਚ ਮਾਇਆ ਹੈ ਪਰ ਮੈਂ ਨਾਂ ਨਹੀਂ ਬੋਲਦਾ ਕਿਉਂਕਿ ਪ੍ਰੋਗਰਾਮ ਲਾਈਵ ਜਾ ਰਿਹਾ ਲਾਈਵ ਪ੍ਰੋਗਰਾਮ ਜਾ ਰਿਹਾ ਪਤਾ ਨਹੀਂ ਕਿਹੜੇ ਦੇਸ਼ ਵਿੱਚ ਜਾ ਰਿਹਾ ਕੌਣ ਬੈਠਾ ਹੈ ਰਾਤ ਨੂੰ ਜਾਗਦਾ ਬੈਠਾ ਹੋਏਗਾ ਮੈਂ ਨਾ ਬੋਲਣ ਲੱਗ ਜਾਵਾਂ ਉਹ ਸੋਚੇਗਾ ਮੇਰੀ ਕੌਮ ਦੇ ਪ੍ਰਚਾਰਕ ਦਾ ਆਹ ਹਾਲ ਹੈ ਗੱਲ ਸਾਕਾ ਨੀਲਾ ਤਾਰਾ ਦੀ ਚੱਲਦੀ ਹੈ ਗੱਲ ਸ਼ਹੀਦਾਂ ਦੀ ਚੱਲਦੀ ਹੈ ਅਤੇ ਇਹਨੂੰ ਆਪਣੇ ਨਾਂ ਬੋਲਣ ਦੀ ਪਈ ਹੈ ਕਿਉਂਕਿ ਨਾ ਬੋਲਾਂਗਾ ਕੁਝ ਹੋਰ ਬੰਦੇ ਨਾ ਬੁਲਾਉਣ ਵਾਲੇ ਆਉਣਗੇ ਇਹੀ ਤਾਂ ਸਾਡਾ ਵਰਤਾਰਾ ਹੈ ਕੌੜੀ ਦੀ ਗੱਲ ਕਹਿਣ ਲੱਗਾ ਜਿੰਨਾ ਚਿਰ ਪ੍ਰਚਾਰਕ ਦਾ ਧਿਆਨ ਮਾਇਆ ਵੱਲ ਰਹੇਗਾ ਨਾ ਉਹ ਸੱਚੀ ਗੱਲ ਨਹੀਂ ਕਹਿ ਸਕੇਗਾ ਚਾਹੇ ਉਹ ਕੀਰਤਨੀਆਂ ਹੈ ਚਾਹੇ ਉਹ ਕਥਾ ਵਾਚਕ ਹੈ ਚਾਹੇ ਉਹ ਢਾਡੀ ਹੈ ਜੇ ਉਹਦਾ ਧਿਆਨ ਮਾਇਆ ਵੱਲ ਚਲਾ ਗਿਆ ਨਾ ਉਹ ਮਾਇਆ ਦੀ ਅਨਾਊਂਸਮੈਂਟ ਕਰੇਗਾ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ ਹੀ ਹੁੰਦਾ ਅਤੇ ਮੈਂ ਜ਼ਿੰਮੇਵਾਰ ਸੱਜਣਾ ਰਾਹੀਂ ਕਿਉਂਕਿ ਸਟੇਜ ਵੱਡੀ ਹੈ ਜ਼ਿੰਮੇਵਾਰ ਦੇ ਤੌਰ 'ਤੇ ਕਹਿ ਰਿਹਾ ਆਪਣੇ ਪ੍ਰਚਾਰਕਾਂ ਨੂੰ ਸੰਭਾਲੋ ਤੁਸੀਂ ਆਖੋ ਤੇਰੇ ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ ਤੂੰ ਪ੍ਰਚਾਰ ਕਰ ਜ਼ੋਰ ਛੋੜਨਾ ਕਿਉਂਕਿ ਪ੍ਰਚਾਰ ਗਰੀਬ ਵਰਗ ਵਿੱਚੋਂ ਆਉਂਦਾ ਉਹਨੂੰ ਰੋਟੀ ਚਾਹੀਦੀ ਹੈ ਇਹਨਾਂ ਕਿ ਮੈਂ ਮੰਗਤਾ ਬਣਿਆ ਅਸੀਂ ਸਾਰੇ ਗੁਰੂ ਦਾ ਦਿੱਤਾ ਖਾਂਦੇ ਹਾਂ ਮੈਂ ਗੱਲ ਨੂੰ ਕੇਂਦਰਿਤ ਕਰਾਂ ਆਪਾਂ ਸਾਕਾ ਨੀਲਾ ਤਾਰਾ 'ਤੇ ਧਿਆਨ ਕੇਂਦਰਿਤ ਰੱਖਣਾ ਲੇਕਿਨ ਪ੍ਰਚਾਰਕ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ ਅਤੇ ਪ੍ਰਚਾਰ ਪ੍ਰਭਾਵ ਬਹੁਤ ਪੈਂਦਾ ਜਿਹੜਾ ਸਿੱਖ ਕੌਮ ਦੇ ਵਰਕਲਾਪ ਝੂਠਾ ਪ੍ਰਚਾਰ ਹੋਇਆ ਨਾ ਲੋਕਾਂ ਨੇ ਕਿਉਂ ਸੁਣ ਲਿਆ ਲੋਕਾਂ ਨੇ ਕਿਉਂ ਮੰਨ ਲਿਆ ਝੂਠਾ ਕਿਉਂਕਿ ਕਰਿਆ ਗਿਆ ਪ੍ਰਚਾਰ ਕਹਿੰਦੇ ਨੇ ਵੀ 100 ਵਾਰੀ ਬੋਲਿਆ ਝੂਠ ਬੰਦੇ ਸੁਣਨ ਵਾਲੇ ਨੂੰ ਸੱਚ ਲੱਗਣ ਲੱਗ ਜਾਂਦਾ ਸਾਡੇ ਉਲਟ ਪ੍ਰਚਾਰ ਕਰਨ ਵਾਲੇ ਬੜੇ ਲੋਕ ਪਰ ਸਾਡੀ ਗੱਲ ਕਰਨ ਵਾਲੇ ਬਹੁਤ ਥੋੜ੍ਹੇ ਲੋਕ ਆਓ ਆਪਣੀ ਗੱਲ ਕਰੀਏ ਆਪਣੇ ਸ਼ਹੀਦਾਂ ਦੀ ਗੱਲ ਕਰੀਏ ਘੇਰਾ ਪੈਗਾ ਹਰਿਮੰਦਰ ਸਾਹਿਬ ਅਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੂੰ ਪਤਾ ਹੈ ਕਿਉਂਕਿ ਬ੍ਰਹਮ ਗਿਆਨ ਦੀ ਅਵਸਥਾ ਤੱਕ ਪਹੁੰਚੇ ਹੋਏ ਨੇ ਉਹਨਾਂ ਦੀ ਸਕੂਲੀ ਵਿੱਦਿਆ ਜ਼ਿਆਦਾ ਨਹੀਂ ਪਰ ਉਹਨਾਂ ਕੋਲ ਜਿਹੜਾ ਗਿਆਨ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ਼ਬਦ ਦਾ ਦਿੱਤਾ ਗਿਆਨ ਹੈ ਕਿਉਂਕਿ ਸ਼ਬਦ ਨੂੰ ਉਹਨਾਂ ਨੇ ਅਰਾਧਿਆ ਸ਼ਬਦ ਨੂੰ ਹਾਜ਼ਰ ਨਾਜ਼ਰ ਗੁਰੂ ਮੰਨ ਕੇ ਇਹ ਸ਼ਬਦ ਵਿੱਚੋਂ ਗੁਰੂ ਨਾਨਕ ਦਾ ਦੀਦਾਰ ਕੀਤਾ ਉਹਨੂੰ ਮੌਤ ਦੀ ਪਰਵਾਹ ਨਹੀਂ ਉਹਦਾ ਇੱਕੋ ਹੀ ਮਨੋਰਥ ਹੈ ਮੈਂ ਆਪਣੀ ਕੌਮ ਦੇ ਗਲ ਵਿੱਚੋਂ ਗੁਲਾਮੀ ਦਾ ਜੂੜਾ ਲਾਉਣਾ ਕੌਮ ਦੇ ਪੈਰਾਂ ਵਿੱਚ ਗੁਲਾਮੀ ਦੀਆਂ ਬੇੜੀਆਂ ਪਈਆਂ ਨੇ ਮੈਂ ਕੱਟਣੀਆਂ ਨੇ ਕਦੇ ਕਦੇ ਕੌਮਾਂ ਵਿੱਚ ਇਨਕਲਾਬ ਪੈਦਾ ਹੁੰਦੇ ਨੇ ਕਦੇ ਕਦੇ ਕੌਮਾਂ ਮੋਰਚੇ ਲਾਉਂਦੀਆਂ ਨੇ ਅਤੇ ਉਹ ਮੋਰਚੇ ਫਿਰ ਕੌਮ ਦਾ ਭਵਿੱਖ ਤੈਅ ਕਰਦੇ ਨੇ ਕਿ ਜੇ ਤੇ ਜਿੱਤ ਕੇ ਮੋਰਚਾ ਤਾਂ ਤੇ ਕੌਮ ਦਾ ਭਵਿੱਖ ਬਣ ਜਾਂਦਾ ਨਹੀਂ ਫਿਰ 20 ਸਾਲ ਕੌਮ ਨੂੰ ਫਿਰ ਤਰਾਸਦੀ ਵਿੱਚੋਂ ਨਿਕਲਣਾ ਪੈਂਦਾ 20 ਸਾਲ ਫਿਰ ਕੋਈ ਮੋਰਚਾ ਨਹੀਂ ਲੱਗਦਾ ਕਿਉਂਕਿ ਸਰਕਾਰਾਂ ਜ਼ੁਲਮ ਬਹੁਤ ਆਇਆ ਕਰਦਾ ਸਰਕਾਰਾਂ ਬਗਾਵਤ ਕਰਨ ਵਾਲਿਆਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਕੋਹਲੂ ਵਿੱਚ ਪੀੜ ਦਿੰਦੀਆਂ ਨੇ ਘਰ ਢਾ ਦਿੰਦੀਆਂ ਨੇ ਮਾਝੇ ਦੇ ਲੋਕਾਂ ਨੇ ਸੰਤਾਪ ਹੰਡਾਇਆ ਘਰਾਂ ਦੇ ਘਰ ਉੱਜੜ ਗਏ ਪੁੱਛ ਕੇ ਵੇਖੋ ਮਾਵਾਂ ਨੂੰ ਸਾਡੇ ਵਰਗਲਾ ਪ੍ਰਚਾਰ ਕੀ ਸੀ ਅੱਤਵਾਦੀ ਵੱਖਵਾਦੀ ਹੁਣ ਹਰਿਮੰਦਰ ਸਾਹਿਬ ਦੇ ਵਿੱਚ ਤੇ ਕੋਈ ਭੈਣ ਵਿਆਹ ਤੋਂ ਬਾਅਦ ਕਰੇ ਗਈ ਮੱਥਾ ਟੇਕਣ ਵਾਸਤੇ ਆਪਣੇ ਘਰ ਵਾਲੇ ਨਾਲ ਅਰਦਾਸ ਕੀਤੀ ਗੁਰੂ ਰਾਮਦਾਸ ਮਹਾਰਾਜ ਕੁੱਖ ਨੂੰ ਭਾਗ ਲਾ ਦੇਈ ਕਿਉਂਕਿ ਗ੍ਰਸ ਜੀਵਨ ਨੂੰ ਉਦੋਂ ਸਫਲਾ ਹੁੰਦਾ ਜਦੋਂ ਕਿਸੇ ਭੈਣ ਦੀ ਕੁੱਖੋਂ ਧੀ ਦੀ ਕੁੱਖੋਂ ਬੱਚਾ ਪੈਦਾ ਹੁੰਦਾ ਇਸ ਤੋਂ ਪਹਿਲਾਂ ਉਹ ਆਪਣੇ ਆਪ ਨੂੰ ਅਧੂਰਾ ਮੰਨਦਾ ਬੱਚਾ ਹੋਇਆ ਉਹਨੇ ਆਖਿਆ ਮੈਂ ਗੁਰੂ ਦਾ ਧੰਨਵਾਦ ਕਰਨ ਜਾਣਾ ਸ਼ੁਕਰਾਨਾ ਕਰਨ ਜਾਣਾ ਬੱਚੇ ਦਾ ਮੱਥਾ ਟਿਕਾ ਕੇ ਲਾਉਣਾ ਹਰਿਮੰਦਰ ਸਾਹਿਬ
ਉਹ ਚਾਹੀ ਚਾਹੀ ਆਪਣੇ ਬੱਚੇ ਨੂੰ ਲੈ ਕੇ ਗਈ ਹੈ, ਅਰਦਾਸਾਂ ਕਰਦੀ ਹੈ। ਉਹ ਸਾਨੂੰ ਅੱਤਵਾਦੀ ਕਹਿ ਕੇ ਬਦਨਾਮ ਕਰਨ ਵਾਲਿਓ, ਜਿਹੜੇ ਦੁੱਧ ਚੁੱਕਦੇ ਬੱਚੇ ਨੂੰ ਤੁਹਾਡੀਆਂ ਗੋਲੀਆਂ ਫੌਜੀਆਂ ਦੀਆਂ ਗੋਲੀਆਂ ਦੇ ਵਰਸਤ ਬੱਚੇ ਨੇ, ਕਿਸੇ ਨੂੰ ਦੱਸਦੇ ਦਿਓ ਵੀ ਇਹ ਬੱਚਾ ਅੱਤਵਾਦੀ ਸੀ, ਉਹ ਬੱਚੇ ਦਾ ਕੀ ਕਸੂਰ ਸੀ। ਪਰ ਕੋਈ ਜਵਾਬ ਨਹੀਂ, ਕਿਉਂਕਿ ਉਹਨਾਂ ਕੋਲ ਸਲਤਨਤ ਹੈ, ਉਹਨਾਂ ਕੋਲ ਸਰਕਾਰ ਹੈ। ਕੀ ਦੁੱਧ ਚੁੱਕਦਾ ਬੱਚਾ ਕਿਸੇ ਦੇ ਵਰਗਲਾ ਬਗਾਵਤ ਕਰ ਸਕਦਾ ਹੈ? ਤੇ ਜਿਹੜੀ ਗੋਲੀ ਉਸ ਬੱਚੇ ਦੀ ਮਾਂ ਨੂੰ ਵੱਜੀ, ਆ ਹੁਣ ਸੋਸ਼ਲ ਮੀਡੀਆ 'ਤੇ ਗੱਲਾਂ ਆਉਂਦੀਆਂ ਨੇ, ਕਹਿੰਦਾ ਮੇਰੀ ਘਰਵਾਲੀ ਦੇ ਛਾਤੀ ਵਿੱਚ ਗੋਲੀ ਵੱਜੀ ਅਤੇ ਮੇਰਾ ਮਾਸੂਮ ਜਿਹਾ ਬੱਚਾ ਆਪਣੀ ਮਰੀ ਹੋਈ ਮਾਂ ਦੀ ਛਾਤੀ ਚੁੰਘਦਾ ਰਿਹਾ। ਇਹ ਦਰਦਨਾਕ ਸੀਨ ਸੀ ਹਰਿਮੰਦਰ ਸਾਹਿਬ ਦੇ ਅੰਦਰ ਦਾ। ਪਾਣੀ ਬੰਦ, ਬਿਜਲੀ ਬੰਦ, ਇੱਕੋ ਹੀ ਨਤੀਜਾ ਉਹਨਾਂ ਦਾ ਸੀ, ਇੱਕੋ ਹੀ ਫੈਸਲਾ ਸੀ ਕਿ ਸਿੱਖ ਕੌਮ ਖਤਮ ਕਰਨੀ ਹੈ। ਇੰਨੀ ਮਾਰ ਲਈ ਹੈ ਕਿ ਮੁੜ ਕੇ ਕੌਮ ਕਰੇ ਤਾਂ ਉੱਚੀ ਨਾ ਕਰ ਸਕੇ। ਤਾਂ ਉੱਚੀ ਰੱਖਣ ਵਾਲਿਆਂ ਨੂੰ ਮੁੱਲ ਉਤਾਰਨਾ ਪੈਂਦਾ, ਮੁੱਲ ਮੋੜਨਾ ਪੈਂਦਾ। ਅਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜਦੋਂ ਵੇਖਿਆ ਕਿ ਹੁਣ ਲੜਾਈ ਅੰਤਮ ਦੌਰ ਵਿੱਚ ਸ਼ਾਮਲ ਹੋ ਗਈ, ਅਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਆਖਿਆ, ਸਵੇਖ ਸਿਆਂ ਹੁਣ ਕੀ ਕਰਨਾ ਹੈ? ਜਰਨਲ ਸਵੇਖ ਸਿੰਘ ਖਾਨਦਾਨ ਬਹੁਤ ਵੱਡਾ ਪਾਰਟ ਪਲੇ ਕਰਦਾ। ਅੱਜ ਕਈ ਵਾਰੀ ਸਾਡੇ ਬੱਚੇ ਨੇ ਜਿਹੜੇ ਕਹਿੰਦੇ ਨੇ ਕੀ ਹੁੰਦਾ ਖਾਨਦਾਨ, ਯੰਗ ਜਨਰੇਸ਼ਨ ਕਹਿ ਦਿੰਦੀ ਹੈ ਕੀ ਹੁੰਦਾ ਖਾਨਦਾਨ, ਖਾਨਦਾਨ ਦੀ ਗੱਲ ਮਾਪੇ ਕਹਿ ਦੇਣ ਉਹ ਹੱਸ ਪੈਂਦੇ ਨੇ, ਮੇਰੀਆਂ ਧੀਆਂ ਮੇਰੇ ਪੁੱਤਰ। ਪਰ ਖਾਨਦਾਨ ਤੁਹਾਡੀਆਂ 7 ਪੀੜ੍ਹੀਆਂ ਤੱਕ ਆਪਣਾ ਰੋਲ ਅਦਾ ਕਰਦਾ ਹੈ। ਮਨੋਵਿਗਿਆਨ ਪੜ੍ਹ ਕੇ ਵੇਖਿਓ, ਮਨੋਵਿਗਿਆਨ ਕਹਿੰਦਾ ਕਿ 7 ਪੁਸ਼ਤਾਂ ਤੱਕ ਤੁਹਾਡਾ ਖਾਨਦਾਨ। ਅਸੀਂ ਪਸ਼ੂਆਂ ਦੀ ਨਸਲ 'ਤੇ ਚੰਗੀ ਦੇਖ ਕੇ ਖਰੀਦਦੇ ਹਾਂ, ਪਰ ਰਿਸ਼ਤੇ ਕਰਨ ਵੇਲੇ ਅਸੀਂ ਭੁੱਲ ਜਾਂਦੇ ਹਾਂ ਕਿ ਕਿਸ ਖਾਨਦਾਨ। ਮੈਂ ਜਨਰਲ ਸਵੇਖ ਸਿੰਘ ਦਾ ਜ਼ਿਕਰ ਕਰਦਾ, ਮੈਂ ਸਮਾਜਿਕ ਵਿਆਖਿਆ ਨਹੀਂ ਕਰਨੀ, ਆਮ ਦੀਵਾਨਾਂ ਵਿੱਚ ਕਰ ਲਈ ਦੀ ਹੈ, ਸ਼ਹੀਦਾਂ ਦਾ ਰਿਵਾਜ ਹੈ। ਜਨਰਲ ਸਵੇਖ ਸਿੰਘ ਦੀਆਂ ਰਗਾਂ ਵਿੱਚ ਭਾਈ ਮਹਿਤਾਬ ਸਿੰਘ ਭੰਗੂ ਦਾ ਖੂਨ ਹੈ। ਜਦੋਂ ਮੱਸਾ ਰੰਗੜ ਹਰਿਮੰਦਰ ਸਾਹਿਬ ਦੀ ਬੇਅਦਬੀ ਕਰ ਰਿਹਾ ਸੀ, ਭਾਈ ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਆਏ ਸਨ, ਮੀਰਾਂਕੋਟ ਦੇ ਰਹਿਣ ਵਾਲਾ ਭਾਈ ਮਹਿਤਾਬ ਸਿੰਘ ਭੰਗੂ, ਜਨਰਲ ਸਵੇਖ ਸਿੰਘ ਦਾ ਪਿੰਡ ਹੈ ਖਿਆਲਾ। ਮੈਂ ਇੱਕ ਵਾਰੀ ਖਿਆਲੇ ਗਿਆ, ਇਹ ਰਿਸ਼ਤੇ ਵਿੱਚੋਂ ਦਾ ਆਉਣ ਵਾਲੀ ਨਸਲ ਵਿੱਚੋਂ ਹੈ, ਭਾਈ ਮਹਿਤਾਬ ਸਿੰਘ ਭੰਗੂ ਦੀ ਆਉਣ ਵਾਲੀ ਨਸਲ ਵਿੱਚੋਂ ਹੈ। ਇਹਨੇ ਕਦੇ ਬੰਗਲਾਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜਿਹੜੀ ਇੰਦਰਾ ਗਾਂਧੀ ਨੇ ਮੁਕਤੀ ਬਾਣੀ ਬਣਾਈ ਨਾ, ਇਹ 1970-71 ਦੀ ਗੱਲ ਹੈ, ਮੈਂ 7ਵੀਂ ਜਮਾਤ ਵਿੱਚ ਪੜ੍ਹਦਾ ਸੀ। ਮੁਕਤੀ ਬਾਣੀ, ਮੁਕਤੀ ਬਾਣੀ ਕ੍ਰੀਏਟ ਕਰਨ ਵਿੱਚ, ਉਹਨੂੰ ਡਿਵੈਲਪ ਕਰਨ ਵਿੱਚ, ਉਹਦਾ ਮਾਰਗਦਰਸ਼ਨ ਕਰਨ ਵਿੱਚ ਜਨਰਲ ਸਵੇਖ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੈ, ਬਹੁਤ ਵੱਡਾ ਰੋਲ ਹੈ। ਇਹਦਾ ਨਾਂ ਸੀ ਐਸ ਬੇਗ ਦੇ ਨਾਂ ਦੇ ਥੱਲੇ ਨੇ ਕੰਮ ਕੀਤਾ। ਲੇਕਿਨ ਜਦੋਂ ਬੰਗਲਾਦੇਸ਼ ਬਣ ਗਿਆ, ਸਾਡੀ ਹਿੰਦੁਸਤਾਨੀ ਫੌਜ ਦਾ ਜਨਰਲ ਸੀ ਜਨਰਲ ਜਗਜੀਤ ਸਿੰਘ ਅਰੋੜਾ, 1971 ਵਿੱਚ ਜਦੋਂ ਪਾਕਿਸਤਾਨ ਦੇ ਜਰਨੈਲ ਕੇ ਨਿਆਜੀ ਨੇ 96,000 ਫੌਜ ਸੀ ਉਹਦੇ ਕੋਲ, ਕੇ ਨਿਆਜੀ ਕੋਲ ਅਮਰੀਕਾ ਦਾ, ਉਹਦੇ ਕੋਲ ਸੀ ਮਨੀਸ਼ਨ, ਜੰਗੀ ਸਮਾਨ, ਬਰੂਦ, 96,000 ਫੌਜ ਸਾਡੇ ਜਨਰਲ ਜਗਜੀਤ ਸਿੰਘ ਅਰੋੜੇ ਅੱਗੇ ਉਹਨੇ ਹਥਿਆਰ ਸੁੱਟੇ ਕੇ ਨਿਆਜੀ ਨੇ। ਸਾਨੂੰ ਉਸ ਦਿਨ ਸਕੂਲ ਵਿੱਚ ਛੁੱਟੀ ਹੋਈ 1971, ਫੋਟੋਆਂ ਲੱਗੀਆਂ ਜਨਰਲ ਜਗਜੀਤ ਸਿੰਘ ਅਰੋੜੇ ਦੀਆਂ। ਪਰ ਉਹ ਜਿੱਤ ਦੇ ਪਿੱਛੇ ਸਾਰਾ ਬਹੁਤਾ ਕੰਮ ਸੀ ਜਨਰਲ ਸਵੇਖ ਸਿੰਘ, ਕਿਉਂਕਿ ਇੰਦਰਾ ਗਾਂਧੀ ਕਿਸੇ ਸਿੱਖ ਨੂੰ ਫੌਜ ਦਾ ਮੁਖੀ ਨਹੀਂ ਸੀ ਬਣਾਉਣਾ ਚਾਹੁੰਦੀ। ਜਨਰਲ ਸਵੇਖ ਸਿੰਘ ਡਿਜ਼ਰਵ ਕਰਦਾ ਸੀ ਆਪਣੀ ਕਾਬਲੀਅਤ ਨਾਲ ਕਿ ਉਹ ਭਾਰਤੀ ਫੌਜ ਦਾ ਮੁਖੀ ਬਣੇ। ਐਲੀਗੇਸ਼ਨ ਲਾ ਕੇ, ਇਲਜ਼ਾਮ ਲਾ ਕੇ ਬਰਤਰਫ ਕਰ ਦਿੱਤਾ, ਰੋਲ ਵਾਸਤੇ ਮਜਬੂਰ ਹੋ ਗਿਆ। ਜਿੱਥੇ ਸਨਮਾਨ ਵਿੱਚ ਮੈਡਲ ਮਿਲਣੇ ਸਨ ਫੌਜ ਵਿੱਚੋਂ ਕੱਢ ਦਿੱਤਾ ਗਿਆ। ਉਦਾਸ ਹੋ ਗਿਆ, ਉਦਾਸ ਹੋਇਆ ਬੰਦਾ ਧਰਮ ਦੱਸਾ ਹਾਲਾ ਭਾਲਦਾ, ਉਹ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਲੜ ਲੱਗਿਆ। ਜਦੋਂ ਕੌਮ ਵਿੱਚੋਂ ਬਾਹਰ ਆਇਆ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲੇ ਲੀਡਰ ਬਣੇ, ਜਨਰਲ ਸਵੇਖ ਸਿੰਘ ਆ ਗਿਆ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲਾ ਬਣਾ, ਦੋ ਜਰਨੈਲ ਇਕੱਠੇ ਹੋ ਗਏ। ਇੱਕ ਦਾ ਨਾਂ ਸੰਤ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲਾ ਅਤੇ ਦੂਜਾ ਫੌਜਾਂ ਦਾ ਸਾਬਕਾ ਜਰਨੈਲ ਹੈ। ਕੌਮ ਬਾਬਤ ਵਿਚਾਰਾਂ ਕੀਤੀਆਂ, ਕੌਮ ਦੀ ਗੁਲਾਮੀ ਦੀਆਂ ਗੱਲਾਂ ਕੀਤੀਆਂ। ਜਦੋਂ ਜਨਰਲ ਸਵੇਖ ਸਿੰਘ ਪੜ੍ਹਿਆ ਲਿਖਿਆ ਇਨਸਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਵਿਚਾਰ ਸੁਣਦਾ, ਉਹਨਾਂ ਦਾ ਮਰੀਦ ਬਣ ਜਾਂਦਾ, ਕਹਿੰਦਾ ਬਾਬਾ ਜੋ ਜ਼ਿੰਦਗੀ ਬੀਤ ਗਈ ਉਹ ਚਲੀ ਗਈ, ਅੱਜ ਤੋਂ ਮੈਂ ਆਪਣਾ ਆਪ ਤੈਨੂੰ ਸਮਰਪਣ ਕਰਦਾ, ਤੇਰੇ ਹੁਕਮ ਦੀ ਪਾਲਣਾ ਕਰਾਂਗਾ। ਹੁਣ ਫੌਜਾਂ ਨੇ ਕਰ ਦਿੱਤਾ ਹਮਲਾ,
ਤੇ ਜਨਰਲ ਸਵੇਤ ਸਿੰਘ ਨੂੰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਪੁੱਛਦੇ ਨੇ ਜਨਰਲ ਸਾਹਿਬ ਹੁਣ ਕੀ ਕਰਨਾ ਹੈ। आपने पढ़िया भी होगा सुनिया भी होगा कि एक तरीक तो गोलियां चलनिया शुरू हुई सी आर पी ने चलाइया तीन तो फौज ने चलाने शुरू कीतियां। वो गोलियां क्यों चलाने सन सी आर पी आले क्योंकि सी आई डी देखना चाहती सी गोली चले ते जेडे मोर्चा ते सिंह बैठे ने गोलियां चलाउन सानू पता लगे उन्हां कोल किहो जिहा असला है उन्हां कोल किहो जिहा गन्ना ने। लेकिन जनरल सवेख सिंह ने इस तरीके नाल ब्योतमंदी कीती फौज नूं पता ही नहीं लग्या उन्हें मोर्चे इस तरीके ने बनाए फौज को पता ही नहीं लगा मोर्चे कितने ने फौज चामल गई उन्हें आखा इन्हों को एवं छोटिया छोटिया गन्ना ने दनालिया बंदूखा ने कुछ रिवालवर ने यह फौज का मुकाबला कभी कर लेंगे पर नहीं जानते। उन्होंने सी आई डी कहती है कि जनरल सवेख सिंह ने मोर्चाबंदी की है होशियार होकर प्रवेश करो लेकिन फौजा की सी आई डी कहती है नहीं सानू कि मोर्चाबंदी नजर नहीं आई सानू कि बड़िया गन्ना नजर नहीं आईया क्योंकि जो असि गोली चलाने बख बख एंगलों तो बख बख थावां तो बख बख पौधों तो कोई जवाब नहीं आता जवाब आता हल्किया गन्ना का यदा मतलब इन्होंने को बहुता बरूद नहीं बहुता असला नहीं। लेकिन जनरल सवेख सिंह जानते कि असं की करने सन बाबा जरनैल सिंह खालसा भिंडर वाले कह लगे ने सवेख सिंह आ हिंदुस्तान की फौज ने कर दिता हमला हुण की करना है हुण अपने जदारू सिंह की करनगे। ते जेड़ा जवाब जनरल सवेख सिंह दिंदा है एक एक शब्द कविता का गौर नाल सुनियो त्रिलोचन सिंह को मद्दी का ढाडी जत्था जनरल सवेख सिंह दे आखे शब्दों नूं मेरे साथी भाई हरदीप सिंह खैरा गिदड़ मिंडी भाई बूटा सिंह भाई रूपा अते सरंगी मास्टर भाई सतनाम सिंह लाली भी लाप दे सामने इउं कहण लगा ਪਾਏ ਨਿੰਦਰਾ ਦੀ ਬਾਦੀ ਮੋ
बाजी मोड़े आपा दुश्मन फौज दे छक्के छुड़ा देंगे। सारी संगत जनरल सवेक सिंह की महान कमाई का ध्यान करके प्यार नाल आखो सतनाम श्री वाहे। याद रख हिस्टोरिकल तथ्य कहने लगा कि जित दा दारोमदार यह नहीं होंदा कि किहदे कोल फौजां ज्यादा ने, जित दा दारोमदार होंदा कि लड़न वालियां विच जज्बा कैसा है। जनरल सवेक सिंह विच लड़न दा जज्बा है। उन्हें आखा बाबा जी दुनिया वेखेगी जो कुछ होने वाला है, सिख कौम का शाना मता इतिहास बन जाएगा। पढ़े हो गए तुसी भी इतिहास के पन्ने। भारतीय फौज ने फिर 2200 जवान हथियारों नाल लैस करके परिक्रमा विच उतारिया, 1700 उन्हां दी सेफ्टी वास्ते रखिया। ते जो आई वह 2200 जवान मार दे थले आया ना, फिर जनरल सवेक सिंह ने इशारा कर दिता जिथे जजारू सिंह बैठे सन मोर्चिया च। जो गन्ना ने फायर खोले 2200 विचों एक भी भारतीय फौज का जवान बचिया नहीं। उन्होंने हड्डियां हवा विच उड़दियां वेखियां गई, उन्होंने जिस्म ने परखचे उड़ते वेखे गए। जनरल सवेक सिंह की यह वीरता वेख के, यह मोर्चे बंदी नूं वेख के भारतीय फौजा ने मत्थे ते परेशानी दे पसीने दीआं बूंदां आईआं। उन्हां नूं लगे जिहड़े कहिंदे सन 2 घंटे विच फतेह कर देंगे, उन्हां नूं पता लग्गा साडा किहड़ी कौम नाल वाह पिआ है। फिर परिक्रमा विच टैंकां दा आउणा, फिर तोपां दे गोले दागे जाणे। सामने लगी घड़ी इंडीकेट करदी है हुण मैं इस प्रसंग नूं समाप्ति वल लैके आवां। 5-7 मिंटां विच समेत लैक्चर दी समाप्ति कर लगा। 4:30 बजे तक मेरे हुक्म सी 4:30 वजण वाला। इतिहास करे मुकदे नहीं, कुछ बंदा कह जाता कुछ कहना रह जाता है। यह तो हर समुद्र होंगे ने, यह गहराई में मैं नहीं दस सकता। आप शहीदों की याद में जुड़ के बैठे। जनरल सवेक सिंह ने जो कहा
उन्होंने करके विखाया। भाई अमरीक सिंह बाबा थारा सिंह संत बाबा जरनैल सिंह खालसा भिंडरां वाला समेत श्री हरिमंदर साहब नूं उहदी हुंदी बेअदबी नूं रोकण वास्ते श्री अकाल तख्त साहब की हुंदी बेअदबी नूं रोकण वास्ते मेरी कौम के जुझारू योधिया ने जिवें संत बाबा जरनैल सिंह खालसा भिंडरां वाला की अगवाई दे विच शहादत दा जाम पीता अकाल तख्त साहब की राखी करन वास्ते श्री हरिमंदर साहब की रक्षा करन वास्ते सिंघ शहीदां ने जिहड़ा नवां इतिहास सिरजिया अज दे इस प्रसंग विचों आखिरी कविता तरलोचन सिंह कमाटी दा ढाडी दा तुहाडी सेवा विच उन्हां शहीदां नूं शरदा दे फुल्लां वजों इउं कहिणा दम करफ्यू लग्या रहिंदा करफ्यू लग्या रहिंदा मचियां हाल पुकारा ने हर मंदिर लई लाते सिर सिंगा सरदारा ने अकाल तख्त हित लाते सिर सिंगा सरदारा ने लहू है सिख संगत दा पीता सोदा शीश तली ते धर के लाड़ी मौत व्याही भर के फौजा जबरी हमला कीता लहू है सिख संगत दा पीता सोदा शीश तली ते धर के लाड़ी मौत व्याही मर के अखां सामे पुत मरवाए सामे पुत मरवाए कई धर्मी मुटियारा ने हर मंदिर लई लाते सिर सिंगा सरदारा ने अकाल तख्त हित लाते सिर सिंगा सरदारा ने असी अपने जो बनाए सानू समझण अज पराए नौवे गुरु जो कर लुक माया एना दिल तो मोल भुलाया असी अपने जो बनाए सानू अज भी समझ पराए नौवे गुरु जो कर लुक माया एना दिल तो मोल भुलाया भुल गए जो अबला छुड़ जो अबला छिड़वाइया खाल से कई हजारा ने हर मंदिर लई लाते सर सिंगा सरदारा ने अकाल तख्त हित लाते सर सिंगा सरदारा ने Woo!
ਜਦੋਂ ਅਕਾਲ ਤਖਤ ਸੀ ਟਹਿ ਗਿਆ ਹਰ ਸਿੱਖ ਫੜ ਕੇ ਕਾਲ ਜਾ ਬਹਿ ਗਿਆ ਅਹਿਮਦ ਸ਼ਾਹ ਤੋਂ ਦੂਜੀ ਵਾਰੀ ਇਹ ਸਰਕਾਰ ਨੇ ਕਰੀ ਖੁਆਰੀ ਜਦੋਂ ਅਕਾਲ ਤਖਤ ਸੀ ਟਹਿ ਗਿਆ ਹਰ ਸਿੱਖ ਫੜ ਕੇ ਕਾਲ ਜਾ ਬਹਿ ਗਿਆ ਅਹਿਮਦ ਸ਼ਾਹ ਤੋਂ ਦੂਜੀ ਵਾਰੀ ਇਹ ਸਰਕਾਰ ਨੇ ਕਰੀ ਖੁਆਰੀ ਕਈ ਅੱਧ ਖਿੜੇ ਫੁੱਲ मारे जो बलवीर लड़ाके उठे ठेबे दोषे मारे फूटे भक्षण ना सरकारे भुलने नहीं भुमती साके जो बलवीर बुलाले लाके उठे ठेबे दोषे मारे खैर भक्षण ना सरकारे ਅਕਾਲ ਤਖਤ ਹਿੱਤ ਲਾਤੇ ਸਿਰ ਸਿੰਘਾਂ ਸਰਦਾਰਾਂ ਨੇ ਅਕਾਲ ਤਖਤ ਹਿੱਤ ਲਾਤੇ ਸਿਰ ਸਿੰਘਾਂ ਸਰਦਾਰਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਦੀ ਆਜ਼ਾਦੀ ਲਈ ਉਹਦੀ ਬੇਹਰਮਤੀ ਨੂੰ ਰੋਕਣ ਵਾਸਤੇ ਸ਼੍ਰੀ ਅਕਾਲ ਤਖਤ ਦੀ ਹੁੰਦੀ ਬੇਅਦਬੀ ਨੂੰ ਰੋਕਣ ਵਾਸਤੇ ਜਿਨ੍ਹਾਂ ਸ਼ਹੀਦਾਂ ਸਿੰਘਾਂ ਸਿੰਘਣੀਆਂ ਪਤੰਗੀਆਂ ਬੱਚੇ ਬੱਚੀਆਂ ਨੇ ਸ਼ਹਾਦਤ ਦਾ ਜਾਮ ਪੀਤਾ ਉਹਨਾਂ ਨੂੰ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰੋ ਅਤੇ ਉਹਨਾਂ ਦੀ ਮਹਾਨ ਕਮਾਈ ਦਾ ਧਿਆਨ ਕਰਕੇ ਪਿਆਰ ਨਾਲ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਇਹ ਕਵਿਤਾ ਜੋ ਮੇਰੇ ਸਾਥੀਆਂ ਨੇ ਗਾਇਨ ਕੀਤੀ ਹੈ ਇਹ ਮੇਰੀ ਲਿਖੀ ਨਹੀਂ ਸੀ ਆਮ ਤੌਰ 'ਤੇ ਅਸੀਂ ਆਪਣੀ ਰਚਨਾ ਗਾਉਂਦੇ ਹਾਂ ਇਹ ਕਵਿਤਾ ਬੀਲੇ ਨਗਰ ਤੋਂ ਭਾਈ ਬਲਵੀਰ ਸਿੰਘ ਸੀ ਉਹ ਵੀ ਢਾਡੀ ਸੀ ਬਹੁਤ ਸਾਲ ਹੋ ਗਏ ਚਲੇ ਗਏ ਇਹ ਉਹਨਾਂ ਦੀ ਲਿਖਤ ਸੀ ਉਹਨਾਂ ਦੀ ਲਿਖਤ ਨੂੰ ਪ੍ਰਣਾਮ ਆਪ ਸਾਰਿਆਂ ਨੇ ਸ਼ਹੀਦਾਂ ਦੀ ਯਾਦ ਵਿੱਚ ਬੈਠ ਕੇ ਸ਼ਹੀਦਾਂ ਦੇ ਸ਼ਾਨਾ ਮਤੇ ਇਤਿਹਾਸ ਨੂੰ ਸਰਵਣ ਕੀਤਾ ਤੁਹਾਡਾ ਧੰਨਵਾਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧੰਨਵਾਦ ਜਿਨ੍ਹਾਂ ਨੇ ਮਨੁੱਖਾ ਜਨਮ ਦੇ ਕੇ ਆਪਣੇ ਦਰ ਦੇ ਢਾਡੀ ਹੋਣ ਦਾ ਮਾਣ ਦਿੱਤਾ ਜ਼ਿਕਰ ਕਰਦੇ ਮੈਂ ਮੇਰੇ ਅਤੀ ਸਤਿਕਾਰਯੋਗ ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ ਔਰੰਗਾਬਾਦੀ ਉਹਨਾਂ ਦੇ ਕਰਨੀ ਨਾਮੀ ਨੂੰ ਕੋਟ ਕੋਟ ਪ੍ਰਣਾਮ ਉਹਨਾਂ ਦੀ ਯਾਦ ਵਿੱਚ ਗੁਰਮਤ ਪ੍ਰਚਾਰ ਦੀ ਆਲ ਇੰਡੀਆ ਵੈਲਫੇਅਰ ਸੋਸਾਇਟੀ ਜੋ ਕਿ ਲਾਇਬ੍ਰੇਰੀਆਂ ਬਣਾਉਂਦੀ ਹੈ ਉਹਨਾਂ ਦੇ ਸੰਚਾਲਕਾਂ ਵੱਲੋਂ ਪਹਿਲਾਂ ਹੀ ਕਿਉਂਕਿ ਲਾਇਬ੍ਰੇਰੀ ਦੀ ਅਤਿਅੰਤ ਲੋੜ ਹੈ ਲਾਇਬ੍ਰੇਰੀ ਵਿੱਚ ਸਾਡਾ ਸਰਮਾਇਆ ਇਤਿਹਾਸ ਹੁੰਦਾ ਹੈ ਜੇ ਇਤਿਹਾਸ ਨਹੀਂ ਪੜ੍ਹਾਂਗੇ ਕਿਵੇਂ ਪਤਾ ਲੱਗੇਗਾ ਸਾਡੇ ਵੱਡੇ ਵਡੇਰੇ ਕਿਹੋ ਜਿਹੇ ਸਨ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਪਰਮ ਸਨੇਹ ਮਿੱਤਰਾਂ ਦੀ ਦੁਨੀਆਂ ਵਿੱਚੋਂ ਸਿੰਘ ਸਾਹਿਬ ਗਿਆਨੀ ਭੁਪਿੰਦਰ ਸਿੰਘ ਜੀ ਬੋਪਾਰ ਆਏ ਸਾਰਾ ਜੀਵਨ ਦਮਦਮ ਟਕਸਾਲ ਨੂੰ ਸਮਰਪਿਤ ਕਰ ਦਿੱਤਾ ਬੇਅੰਤ ਪਿਆਰ ਉਹਨਾਂ ਵੱਲੋਂ ਭਾਈ ਸੁਖਜੀਤ ਸਿੰਘ ਜੀ ਢਪਈ ਮੇਰੇ ਪਰਮ ਸਨੇਹੀ ਮਿੱਤਰ ਨੇ ਟਕਸਾਲ ਨਾਲ ਪਰਿਵਾਰਕ ਤੌਰ 'ਤੇ ਜੁੜੇ ਹੋਏ ਨੇ ਬਹੁਤ ਮੁਹੱਬਤ ਕਰਦੇ ਨੇ ਬੈਂਕ ਵਿੱਚ ਮੁਲਾਜ਼ਮ ਨੇ ਭਾਈ ਸਾਹਿਬ ਭਾਈ ਪ੍ਰਵਿੰਦਰਪਾਲ ਸਿੰਘ ਜੀ ਬੋਟਰਪਨ ਦੇ ਮਹਾਨ ਵਿਦਵਾਨ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਸਿੱਖ ਧਰਮ ਦਾ ਪ੍ਰਚਾਰ ਕਰਨ ਜਾਂਦੇ ਨੇ ਅਤੇ ਸਿੱਖ ਸੰਗਤਾਂ ਬੜੀ ਉਤਸੁਕਤਾ ਨਾਲ ਇਹਨਾਂ ਦੀ ਵੇਟ ਕਰਦੀਆਂ ਨੇ ਕਿ ਕਦੋਂ ਆਉਣਗੇ ਬੋਟਰ ਸਾਹਿਬ ਉਹਨਾਂ ਵੱਲੋਂ ਪਿਆਰ ਇੱਕ ਨੌਜਵਾਨ ਸਿੱਖ ਸਾਹਿਬ ਇਹ ਕਹਿ ਕੇ ਗਿਆ ਸੀ ਸਮੁੱਚੀ ਜਥੇਬੰਦੀ ਦਮਦਮ ਟਕਸਾਲ ਦੀ ਚੜ੍ਹਦੀ ਕਲਾ ਵਾਸਤੇ ਇਹਨਾਂ ਦੇ ਸੇਵਾਦਾਰ ਵਿਦਿਆਰਥੀਆਂ ਦੀ ਚੜ੍ਹਦੀ ਕਲਾ ਵਾਸਤੇ ਅਤੇ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜੋ ਕਿ ਮੁਖੀ ਨੇ ਦਮਦਮ ਟਕਸਾਲ ਦੀ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਨੇ ਸਨਮਾਨ ਦਿੱਤਾ ਸੀ ਸਭ ਦਾ ਧੰਨਵਾਦ ਕਿਉਂਕਿ ਪ੍ਰੋਗਰਾਮ ਸਮਾਪਤ ਹੋ ਗਿਆ ਇਹ ਪ੍ਰੋਗਰਾਮ ਕੱਟਿਆ ਜਾ ਸਕਦਾ ਐਡਿਟ ਕੀਤਾ ਜਾ ਸਕਦਾ ਇਹ ਵਿਦੇਸ਼ਾਂ ਵਿੱਚ ਨਹੀਂ ਜਾਏਗਾ ਕੱਟਿਆ ਜਾਏਗਾ ਮੈਂ ਧੰਨਵਾਦ ਕਰਦਾ ਆਪ ਸੰਗਤ ਨੇ ਜਿਸ ਮੁਹੱਬਤ ਨਾਲ ਸੁਣਿਆ ਮੇਰੇ ਮਨ ਵਿੱਚ ਤੌਖਲਾ ਸੀ ਕਿ ਟਾਈਮ ਜ਼ਿਆਦਾ ਹੋ ਗਿਆ ਸੰਗਤ ਚਲੀ ਜਾਏਗੀ ਪਰ ਜਿਹੜੇ ਸ਼ਹੀਦਾਂ ਨੂੰ ਪਿਆਰ ਕਰਦੇ ਨੇ ਉਹ ਨਹੀਂ ਜਾਂਦੇ ਉਹ ਆਪਣੇ ਸ਼ਹੀਦਾਂ ਦੀ ਗੱਲ ਸੁਣਦੇ ਨੇ ਆਪਣੇ ਲੀਡਰਾਂ ਦੀ ਗੱਲ ਸੁਣਦੇ ਨੇ ਆਪਣੇ ਆਗੂਆਂ ਦੀ ਗੱਲ ਸੁਣਦੇ ਨੇ ਪ੍ਰੋਗਰਾਮ ਚੱਲਦਾ ਰਹੇਗਾ
ਤੇ 500 ਰੁਪਇਆ ਉਚੇਚੇ ਤੌਰ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲਾ ਦੇ ਲਖਤੇ ਜਿਗਰ ਉਹਨਾਂ ਦੀ ਅਨਸਮਾਨਸ ਭਾਈ ਈਸ਼ਰ ਸਿੰਘ ਜੀ ਹੁਣ ਤੁਸੀਂ ਮਹਿਸੂਸ ਕਰੋ ਕਿ ਸ਼ੁਰੂਆਤ ਸਾਥੀਆਂ ਨੇ ਗੱਜ ਕੀਤੀ ਉਹ ਮੈਨੂੰ ਸਨਮਾਨ ਦੇ ਕੇ ਗਿਆ ਮੈਂ ਉਹਨਾਂ ਦਾ ਨਾਮ ਵੀ ਲਾਸਟ ਵਿੱਚ ਬੋਲ ਰਿਹਾ ਇਹ ਨਹੀਂ ਕਿ ਉਹਨਾਂ ਦੀ ਮੁਹੱਬਤ ਮੇਰੇ ਦਿਲ ਵਿੱਚ ਨਹੀਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਾ ਦੇ ਬੱਚਿਆਂ ਨੂੰ ਲੋਕ ਕਿੰਨਾ ਪਿਆਰ ਕਰਦੇ ਨੇ ਮੈਂ ਬਾਖੂਬੀ ਜਾਣਦਾ ਪਰ ਸਟੇਜੀ ਮਜਬੂਰੀਆਂ ਹੁੰਦੀਆਂ ਨੇ ਮੈਂ ਚਾਹੁੰਦਾ ਸੀ ਉਹਨਾਂ ਸ਼ਹੀਦਾਂ ਦੀ ਗੱਲ ਕਰਾਂ ਤੁਸੀਂ ਮੁਹੱਬਤ ਨਾਲ ਸੁਣੀ ਦਾਸ ਨੇ ਕੁਝ ਕਹਿਣ ਦਾ ਯਤਨ ਕੀਤਾ ਇੱਥੇ ਆ ਕੇ ਮੈਂ ਆਪਣੇ ਵਿਚਾਰਾਂ ਨੂੰ ਸਮਾਪਤੀ ਵੱਲ ਲੈ ਕੇ ਆਉਂਦਾ ਹਾਂ ਆਓ ਸ਼ਹੀਦਾਂ ਦੇ ਡੁੱਲੇ ਖੂਨ ਆਪਣੇ ਧਿਆਨ ਵਿੱਚ ਲਿਆਈਏ ਕਿਉਂ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਸਾਡੇ ਕੀ ਫਰਜ਼ ਨੇ ਅਸੀਂ ਆਪਣੀ ਕੌਮ ਨੂੰ ਚੜ੍ਹਦੀ ਕਲਾ ਵਿੱਚ ਕਿਵੇਂ ਲੈ ਕੇ ਜਾਣਾ ਹੈ ਆਪਣੀ ਕੌਮ ਦੇ ਭਵਿੱਖ ਵਾਲੇ ਅਸੀਂ ਕੀ ਸੋਚਦੇ ਨਿੱਜ ਬਾਰੇ ਮੈਂ ਵੀ ਸੋਚਦਾ ਤੁਸੀਂ ਵੀ ਸੋਚਦੇ ਕੌਮ ਬਾਰੇ ਅਸੀਂ ਕੀ ਸੋਚਦੇ ਹਾਂ ਇਹ ਜਥੇਬੰਦੀਆਂ ਹੁੰਦੀਆਂ ਨੇ ਜਿਹੜੀਆਂ ਕੌਮ ਲਈ ਸੋਚਦੀਆਂ ਨੇ ਅਸੀਂ ਆਪਣੇ ਇੰਡੀਵਿਜੁਅਲ ਨਿੱਜ ਬਾਰੇ ਸੋਚਦੇ ਹਾਂ ਜਥੇਬੰਦੀਆਂ ਦਮਦਮੀ ਟਕਸਾਲ ਲਈ ਕਹਿ ਲਈਏ ਬੜੇ ਔਖੇ ਹਾਲਾਤਾਂ ਵਿੱਚ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਪਿੰਡਰਾ ਵਾਲਿਆਂ ਨੇ ਇਹਦੀ ਸੇਵਾਦਾਰੀ ਸੰਭਾਲੀ ਬਹੁਤ ਔਖੇ ਹਾਲਾਤ ਲੇਕਿਨ ਔਖੇ ਹਾਲਾਤਾਂ ਵਿੱਚ ਉਹਨਾਂ ਨੇ ਜੋ ਸੇਵਾਵਾਂ ਕੀਤੀਆਂ ਜਿਵੇਂ ਮੈਂ ਸ਼ਹੀਦਾਂ ਦੀ ਯਾਦਗਾਰੀ ਅਸਥਾਨ ਦੀ ਉਸਾਰੀ ਦੀ ਗੱਲ ਕਰਦਾ ਮੈਨੂੰ ਉਹ ਗੱਲ ਬਹੁਤ ਵੱਡੀ ਲੱਗਦੀ ਹੈ 100 ਸਾਲ ਬਾਅਦ ਕੋਈ ਆ ਕੇ ਹਰਿਮੰਦਰ ਸਾਹਿਬ ਵੇਖੇਗਾ ਕਿ ਬਲਿਊ ਸਟਾਰ ਸਾਕਾ ਨੀਲਾ ਤਾਰਾ ਦੇ ਸ਼ਹੀਦਾਂ ਦੀ ਯਾਦਗਾਰ ਹੈ ਉਹ ਆਖੇਗਾ ਬਈ ਤੁਹਾਨੂੰ ਤੁਸੀਂ ਜਿਨ੍ਹਾਂ ਨੇ ਇਸ ਥਾਂ ਦੇ ਉੱਤੇ ਆਪਣੇ ਉਹਨਾਂ ਸ਼ਹੀਦਾਂ ਦੀ ਯਾਦਗਾਰ ਬਣਾਈ ਹੈ ਮੈਂ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜੋ ਕਿ ਮੁਖੀ ਨੇ ਟਕਸਾਲ ਦੇ ਦਮਦਮੀ ਟਕਸਾਲ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਸਿੱਖ ਧਰਮ ਕੌਮ ਦਾ ਬੱਚਾ ਬੱਚਾ ਇਸ ਸਥਾਨ ਨੂੰ ਜਾਣਦਾ ਉਹ ਦੂਰ ਦੁਰਾਡੇ ਬੈਠਿਆ ਵੀ ਇਸ ਸਥਾਨ ਨੂੰ ਨਮਸਕਾਰ ਕਰਦਾ ਸਮੁੱਚੇ ਵਿਦਿਆਰਥੀ ਸਮੁੱਚੇ ਜੋ ਵੀ ਪ੍ਰਬੰਧਕ ਨੇ ਉਹਨਾਂ ਵਿੱਚ ਮੈਂ ਬੁੱਟਰ ਸਾਹਿਬ ਦਾ ਜ਼ਿਕਰ ਕੀਤਾ ਬਾਬਾ ਜੀਵਾ ਸਿੰਘ ਜੀ ਦਾ ਭਾਈ ਸਾਹਿਬ ਸਿੰਘ ਜੀ ਦਾ ਅਤੇ ਹੋਰ ਜਿੰਨੇ ਵੀ ਪ੍ਰਬੰਧਕ ਜਨ ਨੇ ਸਭ ਦਾ ਧੰਨਵਾਦ ਕਰਦਾ ਨਾ ਬੋਲਣ ਤੋਂ ਰਹਿ ਸਕਦੇ ਨਿੱਖੇਵਾ ਕਰਿਓ ਮੈਂ ਤੁਹਾਡੇ ਲਈ ਉਪਰਾ ਨਹੀਂ ਤੁਸੀਂ ਮੇਰੇ ਲਈ ਉਪਰੇ ਨਹੀਂ ਇੱਕ ਵਾਰੀ ਸਾਰੀ ਸੰਗਤ ਸ਼ਹੀਦਾਂ ਦੀ ਕਮਾਈ ਦਾ ਇੱਕ ਵਾਰੀ ਫਿਰ ਧਿਆਨ ਕਰੋ ਅਤੇ ਪਿਆਰ ਨਾਲ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਭੁੱਲਾਂ ਚੁੱਕਾਂ ਦੀ ਖਿਮਾ ਕਰ ਦੇਣਾ ਫਤਿਹ ਪ੍ਰਵਾਨ ਕਰਕੇ ਸੀਸ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।